ਗੁਰੂ ਨਾਨਕ ਗੁਰਪੁਰ ਆਇਆ 550 ਸਾਲ। ਗੁਰੂ ਨਾਨਕ ਦਾ ਗੁਰਪੁਰ ਆਇਆ 550 ਸਾਲ। ਗੁਰੂ ਨਾਨਕ ਦੇ ਮਿਸ਼ਨ ਨੂੰ ਆਪਾਂ ਲਈਏ ਹੁਣ ਸੰਭਾਲ। ਗੁਰੂ ਨਾਨਕ ਦੇ ਮਿਸ਼ਨ ਨੂੰ ਆਪਾਂ ਲਈਏ ਹੁਣ ਸੰਭਾਲ। ਕਿਹੜਾ ਮਿਸ਼ਨ? ਇੱਕ ਨਾਲ ਜੁੜੀਏ, ਇੱਕ ਨੂੰ ਮੰਨੀਏ, ਇੱਕ ਮਿੱਕ ਹੋ ਸਭ ਜਾਈਏ। ਇੱਕ ਨਾਲ ਜੁੜੀਏ, ਇੱਕ ਨੂੰ ਮੰਨੀਏ, ਇੱਕ ਮਿੱਕ ਹੋ ਸਭ ਜਾਈਏ। ਜਾਤ ਪਾਤ ਦੇ ਚੱਕਰਾਂ ਅੰਦਰ ਹੁਣ ਨਾ ਗੋਤੇ ਖਾਈਏ। ਸਰਬ ਸਾਂਝੀ ਗੁਰਬਾਣੀ ਪੜ੍ਹ ਕੇ ਤੋੜੀਏ ਹਾਲ ਜੰਜਾਲ। ਸਭ ਤੋੜੀਏ ਹਾਲ ਜੰਜਾਲ। ਗੁਰੂ ਨਾਨਕ ਦੇ ਮਿਸ਼ਨ ਨੂੰ ਆਪਾਂ ਲਈਏ ਹੁਣ ਸੰਭਾਲ। ਧੰਨ ਧੰਨ ਸਤਿਗੁਰ ਨਾਨਕ, ਧੰਨ ਧੰਨ ਬਾਬਾ ਨਾਨਕ। ਧੰਨ ਧੰਨ ਸਤਿਗੁਰ ਨਾਨਕ, ਧੰਨ ਧੰਨ ਬਾਬਾ ਨਾਨਕ। ਕਥਾ ਤੇ ਕੀਰਤਨ ਹੁੰਦੇ ਥਾਂ ਥਾਂ ਗੁਰੂ ਦੁਆਰੇ। ਕਿੰਨੇ ਕਥਾ ਤੇ ਕੀਰਤਨ ਹੁੰਦੇ ਥਾਂ ਥਾਂ ਗੁਰੂ ਦੁਆਰੇ। ਸੋਚਣਾ ਕਿੰਨੇ ਬਣੇ ਗੁਰੂ ਦੇ ਲਾਡਲੇ ਸਿੱਖ ਪਿਆਰੇ। ਕਿੰਨੀ ਹੁਕਮ ਦੀ ਪਾਲਣਾ ਕੀਤੀ, ਕਿੰਨੀ ਹੁਕਮ ਦੀ ਪਾਲਣਾ ਕੀਤੀ, ਜਾਂ ਉਲਟੀ ਚੱਲੀ ਚਾਲ। ਗੁਰੂ ਨਾਨਕ ਦੇ ਮਿਸ਼ਨ ਨੂੰ ਆਪਾਂ ਲਈਏ ਹੁਣ ਸੰਭਾਲ। ਗੁਰੂ ਨਾਨਕ ਦਾ ਗੁਰਪੁਰ ਆਇਆ 550 ਸਾਲ। 550 ਸਾਲ। ਗੁਰੂ ਨਾਨਕ ਦੇ ਮਿਸ਼ਨ ਨੂੰ ਆਪਾਂ ਲਈਏ ਹੁਣ ਸੰਭਾਲ। ਆਪਣੀ ਬੋਲੀ ਸਰੂਪ ਆਪਣਾ ਸ਼ਾਹੀ ਠਾਠ ਪੰਜਾਬੀ। ਆਪਣੀ ਬੋਲੀ ਸਰੂਪ ਆਪਣਾ ਸ਼ਾਹੀ ਠਾਠ ਪੰਜਾਬੀ। ਜੇ ਨੂੰ ਛੱਡ ਕੇ ਨਾਲ ਆਪਣੇ ਕਰਦੇ ਏ ਖਰਾਬੀ। ਜੇ ਨੂੰ ਛੱਡ ਕੇ ਨਾਲ ਆਪਣੇ ਕਰਦੇ ਏ ਖਰਾਬੀ। ਹੋਰ ਬੋਲੀਆਂ ਲੱਖਾਂ ਭਾਵੇਂ ਗੁਰਮੁਖੀ ਵੇ ਮਿਸਾਲ। ਗੁਰੂ ਨਾਨਕ ਦੇ ਮਿਸ਼ਨ ਨੂੰ ਆਪਾਂ ਲਈਏ ਹੁਣ ਸੰਭਾਲ। ਅੱਗਾਂ ਤੇ ਹੜ ਬੇਅਦਬੀ ਕਿਉਂ ਪਾਉਂਦੀ ਆਣ ਕੇ ਘੇਰੇ। ਰੱਬ ਕਰੂਪੇ ਕਿਉਂ ਹੈ ਸਾਥੋਂ ਭੁੱਲ ਗਈ ਸ਼ਾਮ ਸਵੇਰੇ। ਰੱਬ ਕਰੂਪੇ ਕਿਉਂ ਹੈ ਸਾਥੋਂ ਭੁੱਲ ਗਈ ਸ਼ਾਮ ਸਵੇਰੇ। ਸਿਮਰਨ ਛੱਡ ਨਸ਼ਿਆਂ ਵਿੱਚ ਡੁੱਬ ਗਏ। ਸਿਮਰਨ ਛੱਡ ਨਸ਼ਿਆਂ ਵਿੱਚ ਡੁੱਬ ਗਏ। ਸਾਡੇ ਨੇਕ ਖਿਆਲ, ਸਾਡੇ ਨੇਕ ਖਿਆਲ। ਗੁਰੂ ਨਾਨਕ ਦੇ ਮਿਸ਼ਨ ਨੂੰ ਆਪਾਂ ਲਈਏ ਹੁਣ ਸੰਭਾਲ। ਧੰਨ ਧੰਨ ਬਾਬਾ ਨਾਨਕ, ਧੰਨ ਧੰਨ ਸਤਿਗੁਰੂ ਨਾਨਕ ਜੀ। ਧੰਨ ਧੰਨ ਬਾਬਾ ਨਾਨਕ, ਧੰਨ ਧੰਨ
सतगुरु नानक। ਚੰਨ ਚੜੇ ਤਾਂ ਡੋਬਦਾ ਤਾਰਿਆਂ ਨੂੰ, ਡੁੱਬੇ ਹੋਏ ਬਚਾਏ ਤਾਂ ਗੁਰੂ ਨਾਨਕ। ਚੜ੍ਹਦੀ ਕਲਾ ਅਲਾ ਸਰਬੱਤ ਵਾਲਾ, ਨਗਮੇ ਸਾਂਝੇ ਸੁਣਾਏ ਤਾਂ ਗੁਰੂ ਨਾਨਕ। ਘਰ ਕਾਟ ਪਰਿਵਾਰ ਛੱਡ ਦੇਸ਼ ਖਾਤਰ, ਥਾਂ ਤਾਂ ਠੋਕਰਾਂ ਖਾਏ ਤਾਂ ਗੁਰੂ ਨਾਨਕ। ਹਿੰਦ ਚੋਂ ਸੰਗਲ ਗੁਲਾਮੀ ਦੇ ਤੋੜਨੇ ਨੂੰ, ਸੁੱਤੇ ਸ਼ੇਰ ਜਗਾਏ ਤਾਂ ਗੁਰੂ ਨਾਨਕ। ਵੰਡ ਛਕਣਾ ਤੇ ਦਸਾਂ ਨਮਾਂ ਦੀ ਕਿਰਤ ਕਮਾਈ ਭੁੱਲ ਗਏ। ਵੰਡ ਛਕਣਾ ਤੇ ਦਸਾਂ ਨਮਾਂ ਦੀ ਕਿਰਤ ਕਮਾਈ ਭੁੱਲ ਗਏ। ਠੱਗ ਤੇ ਚੋਰ ਹੰਕਾਰ ਹੀ ਬਣ ਕੇ ਲਾਲਚਾਂ ਉੱਤੇ ਡੁੱਲ ਗਏ। ਠੱਗ ਤੇ ਚੋਰ ਹੰਕਾਰ ਹੀ ਬਣ ਕੇ ਲਾਲਚਾਂ ਉੱਤੇ ਡੁੱਲ ਗਏ। ਢਾਡੇ ਵਾਲਿਆ ਇਸੇ ਕਰਕੇ ਮੰਦੜੇ ਹੋ ਗਏ ਹਾਲ। ਗੁਰੂ ਨਾਨਕ ਦੇ ਮਿਸ਼ਨ ਨੂੰ ਆਪਾਂ ਲਈਏ ਹੁਣ ਸੰਭਾਲ। ਗੁਰੂ ਨਾਨਕ ਦਾ ਗੁਰਪੁਰ ਆਇਆ 550ਵਾਂ ਸਾਲ। 550ਵਾਂ ਸਾਲ। ਗੁਰੂ ਨਾਨਕ ਦੇ ਮਿਸ਼ਨ ਨੂੰ ਆਪਾਂ ਲਈਏ ਹੁਣ ਸੰਭਾਲ। ਲਈਏ ਹੁਣ ਸੰਭਾਲ। ਲਈਏ ਹੁਣ ਸੰਭਾਲ। ਵਾਹਿਗੁਰੂ। ਫਿਰ ਸਾਡਾ ਗੁਰੂ ਨਾਨਕ ਸਾਹਿਬ ਕੇਵਲ ਸਿੱਖਾਂ ਦੇ ਗੁਰੂ ਨਹੀਂ, ਗੁਰੂ ਨਾਨਕ ਸਾਹਿਬ ਨੂੰ ਜਗਤ ਗੁਰੂ ਆਖਿਆ ਗਿਆ ਹੈ। ਗੁਰੂ ਨਾਨਕ ਸਾਹਿਬ ਦਾ ਜੀਵਨ ਅਗਰ ਝਾਤ ਮਾਰੀਏ ਤੇ ਪਤਾ ਲੱਗਦਾ ਹੈ ਕਿ ਉਹਨਾਂ ਨੇ ਕਲਯੁਗ ਦੇ ਅਵਤਾਰ ਹੋਏ ਨੇ। ਜਦੋਂ ਝੂਠ, ਪਾਪ, ਨਿੰਦਿਆ ਦਾ ਘੋਰ ਸਮਾਂ ਸੀ, ਉਸ ਸਮੇਂ ਗੁਰੂ ਨਾਨਕ ਸਾਹਿਬ ਨੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਔਰ ਸਾਨੂੰ ਦੱਸਿਆ, ਪੂਰੇ ਜਗਤ ਨੂੰ ਦੱਸਿਆ ਕਿ ਭਾਈ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ ਔਰ ਸਿੱਧਾ ਰਸਤਾ ਦੱਸਿਆ। ਅੱਜ ਵੀ ਅਸੀਂ ਕਈ ਵਹਿਮਾਂ ਭਰਮਾਂ ਵਿੱਚ ਤੁਰੇ ਫਿਰਦੇ ਹਾਂ। ਉਸ ਸਮੇਂ ਇਹ ਪੂਰਾ ਸੰਸਾਰ ਵਹਿਮਾਂ ਭਰਮਾਂ ਵਿੱਚ ਤੁਰਿਆ ਫਿਰਦਾ ਸੀ। ਅਕਸਰ ਇਹ ਕਹਾਵਤ ਸੁਣੀ ਜਾਂਦੀ ਏ ਕਿ ਪਿਆਸਾ ਖੂਹ ਦੇ ਕੋਲ ਆਉਂਦਾ ਹੈ, ਖੂਹ ਕਦੀ ਪਿਆਸੇ ਕੋਲ ਨਹੀਂ ਜਾਂਦਾ। ਅਗਰ ਕੋਈ ਪਰਸਨ ਸੈਲਿਟੀ ਆ ਤੇ ਉਹ ਉੱਥੇ ਜਾਂਦਾ ਵਾ, ਪਰ ਲੇਕਿਨ ਗੁਰੂ ਸਾਹਿਬ ਇੱਕ ਹੈ, ਜੇ ਉਹਨਾਂ ਦੇ ਜੀਵਨ ਵੱਲ ਝਾਤ ਮਾਰੀਏ, ਜਿੱਥੇ ਵੀ ਲੋੜ ਹੋਈ ਗੁਰੂ ਸਾਹਿਬ ਖੁਦ ਗਏ। ਚਾਹੇ ਮੱਕੇ ਜਾਣਾ ਪਿਆ, ਚਾਹੇ ਗੰਗਾ ਦੇ ਤੱਟ ਤੇ ਜਾਣਾ ਪਿਆ, ਗੁਰੂ ਸਾਹਿਬਾਂ ਨੇ ਵਹਿਮਾਂ ਭਰਮਾਂ ਚੋਂ ਕੱਢਿਆ। ਗੁਰੂ ਸਾਹਿਬ ਨੇ ਗੱਲ ਹੀ ਇੱਕ ਤੋਂ ਸ਼ੁਰੂ ਕੀਤੀ ਕਿ ਪਰਮਾਤਮਾ ਇੱਕ ਹੈ। ਜਾਤਾਂ ਚੋਂ ਕੱਢਿਆ ਕਿ ਮੁਸਲਮਾਨ, ਹਿੰਦੂ ਧਰਮ, ਮੁਸਲਮਾਨ ਧਰਮ, ਇਹ ਚੱਕਰਾਂ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਕਿ ਇੱਕੋ ਹੀ ਰੱਬ ਹੈ ਤੇ ਅਸੀਂ ਉਸ ਰੱਬ ਦੇ ਬੰਦੇ ਹਾਂ। ਅੱਜ ਫਿਰ ਅਸੀਂ ਕਈ ਵਹਿਮਾਂ ਭਰਮਾਂ ਵਿੱਚ ਤੁਰੇ ਫਿਰਦੇ ਹਾਂ। ਇਹ ਪ੍ਰਕਾਸ਼ ਉਤਸਵ ਮਨਾਉਣ ਦਾ ਤਦ ਹੀ ਫਾਇਦਾ ਹੈ ਕਿ ਜੇ ਅਸੀਂ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੀਏ। ਸੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਦਾ, ਜਿਨ੍ਹਾਂ ਨੇ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕੀਤਾ। ਹੁਣ our local MP Raja Godsivi 5-minute the speech and share with their own view Mr. Raja Godsivi. I just wanted to pay my respects to all of you today. I know it's an incredibly important day. You've had a 3-day festival to celebrate the 550th birth anniversary of Sri Guru Nanak Dev Ji, the founder of Sikhism. The Sikh community in my constituency are incredibly important, and the Sikh community in Birmingham have made a major contribution to the life
of our great multicultural city. Sikh community have always been good friends of the United Kingdom. Indeed, it is often said that Sikhs are more British than the British. Their contribution to the United Kingdom, to the British Army, and to the development of this country and this city is something that I applaud, something that I'm very proud of. I also believe that the Sikh religion is a very peaceful and generous religion. It respects all other religions, and that is something that I very much commend, because in this constituency we have just about every single religion in the world and people from all over the world. I'm not going to take any more of your time, but I'm delighted to be here at the Mary Street Gurdwara to pay my respects. I hope your celebrations of the founder of Sikhism have gone well. I know they're ending today, but I'm sure that the three-day event has been a great success for everybody. So once again, my very warmest regards and my respects to all of you and to your families. Thank you. ਅਸੀਂ ਕਿੰਨੇ ਕਰਮਾਂ ਵਾਲੇ ਆ ਕਿ ਸਾਨੂੰ ਗੁਰੂ ਦੀ ਸਿੱਖਿਆ ਮਿਲ ਗਈ ਤੇ ਸਾਨੂੰ ਗੁਰੂ ਮਿਲ ਗਿਆ, ਅਸੀਂ ਗੁਰੂ ਵਾਲੇ ਬਣ ਗਏ. How fortunate is that? How lucky are we ਕਿ ਗੁਰੂ ਦੀ ਸਿੱਖਿਆ ਸਾਡੇ ਰੋਮ ਰੋਮ ਵਿੱਚ ਰਮ ਸਕਦੀ ਹੈ. ਧੰਨ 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 ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਸਾਨੂੰ ਸਾਡੀ ਸਫਰਿੰਗ ਦੇਖ ਕੇ, ਹਾਲਾਤ ਦੇਖ ਕੇ, ਜਲਦੇ ਬਲਦੇ ਸੰਸਾਰ ਨੂੰ, ਤਪਦੇ ਸੰਸਾਰ ਨੂੰ ਦੇਖ ਕੇ ਗੁਰੂ ਮਹਾਰਾਜ ਨੇ in the face of no agreement, with certain death in front of Maharaj ji, Maharaj ne ਉੱਠ ਕੇ ਤੇ ਕਮਾਲ ਕਰ ਦਿੱਤੀ, ਸਾਰਾ ਕੁਝ ਬਦਲ ਦਿੱਤਾ, ਜਿਹਨੂੰ ਆਪਾਂ ਇੰਗਲਿਸ਼ ਵਿੱਚ ਕਹਿੰਦੇ ਆ is a paradigm shift in consciousness. ਸਾਰਾ ਕੁਝ ਹੀ ਬਦਲ ਕੇ ਰੱਖ ਦਿੱਤਾ, ਕਿਉਂਕਿ ਜਿਹੜੇ ਤਰੀਕੇ ਨਾਲ what was happening was hypocrisy, pakhand, false rituals, ਗਲਤ ਤਰੀਕੇ ਸੀਗੇ ਜਿਹੜੇ ਗੁਰੂ ਦੀ ਸਿੱਖਿਆ ਤੋਂ ਦੂਰ ਲੈ ਕੇ ਜਾਂਦੇ ਸੀ, ਜਿਹੜੇ ਰੱਬ ਤੋਂ ਦੂਰ ਕਰ ਦਿੰਦੇ ਸੀਗੇ, ਉਹ ਭੁਲੇਖੇ, that misunderstanding ਗੁਰੂ ਨੇ ਸਲੇਟ ਸਾਫ਼ ਕਰਕੇ ਇੱਕ ਨਵਾਂ ਤਰੀਕਾ, ਨਵਾਂ ਪਾਥ ਦਿਖਾਤਾ, ਜਿਹਨੂੰ ਆਪਾਂ ਕਹਿੰਦੇ ਗੁਰਮਤ. ਉਹ ਪੰਥ ਸਾਨੂੰ ਮਿਲ ਗਿਆ ਮਹਾਰਾਜ ਦੀ ਕਿਰਪਾ ਨਾਲ, ਨਹੀਂ ਤਾਂ ਪਤਾ ਨਹੀਂ ਕਿੱਥੇ ਹੋਣਾ ਸੀ ਅੱਜ ਆਪਾਂ, ਪਤਾ ਨਹੀਂ ਸਾਡੀ ਹਾਲਤ ਕੀ ਹੋਣੀ ਸੀ, ਕਿਹੜੇ ਮਜ਼ਹਬ ਦੇ ਵਿੱਚ ਅਸੀਂ ਫਸੇ ਹੋਣਾ ਸੀਗਾ. ਔਰ ਮਹਾਰਾਜ ਨੇ ਸਾਰੇ ਮਜ਼ਹਬਾਂ ਦੀ ਇੱਜ਼ਤ ਕਰਕੇ ਫਿਰ ਵੀ ਮਹਾਰਾਜ ਨੇ ਉੱਚੇ ਉੱਠ ਕੇ ਤੇ ਦਰਸਾ ਦਿੱਤਾ ਕਿ ਇੱਕ ਤਰੀਕਾ ਹੈਗਾ ਜਿੱਥੇ ਸੱਚ ਤੇ ਤੁਸੀਂ ਖੜ ਸਕਦੇ ਆ, ਔਰ ਤੁਹਾਨੂੰ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ ਆ. You don't have to go to the jungles. You don't have to go to any prisons. ਤੁਸੀਂ ਗ੍ਰਸਤੀ ਹੋ ਕੇ ਰਹਿ ਸਕਦੇ ਆ. You can live in your family, or you can work hard and you can ਨਾਮ ਜਪ, ਤੁਸੀਂ ਪ੍ਰਭੂ ਪ੍ਰਾਪਤੀ ਕਰ ਸਕਦੇ ਆ. It's amazing ਜੋ ਗੁਰੂ ਨੇ ਇੰਨੀ ਕਿਰਪਾ ਕੀਤੀ ਸਾਡੇ ਤੇ. So today I'm only here for a few minutes. Thank you Paji for joining me in Kirtan. We weren't planning to actually do Kirtan today, but ਆਪਾਂ ਕੀਰਤਨ ਵੀ ਥੋੜਾ ਜਿਹਾ ਕਰ ਲੈਂਦੇ ਆ. ਤੇ ਜਿਹੜਾ ਮੇਨ ਮੈਸੇਜ ਹੈਗਾ ਆ, you have to ask yourself a really key question. Why is it took 550 years for Sikhs to wake up? 550 ਸਾਲ ਕਿੱਦਾਂ ਹੋ ਗਏ? How come it took us 550 years to wake up? How come it took me, Indrajit, 50 years to wake up? ਅੱਧਾ ਸੈਂਚੁਰੀ ਮੈਨੂੰ ਲੱਗ ਗਈ ਜਾਗਣ ਵਾਸਤੇ. ਇਹ ਕਿੱਦਾਂ ਹੋ ਗਿਆ ਕਿ ਹਜੇ ਵੀ ਜਾਗ ਲਿਓ ਰੇ ਮਨਾ ਜਾਗ ਲਿਓ ਜੋ ਸੰਗੀ ਹੈ ਤੇਰੋ. How come we didn't wake up?
So you have to ask that question. All of you young people here, you there, tusi, sare jane, all the young people here have to ask the question, what's the key to the Guru Sikhya? If you don't understand the message, फिर बहुत हालात खराब अपने जे message understand नहीं किता. Now I have to ask people in the Sangat, what is the meaning of the word jap? Does anybody know? What is the meaning of jap? Very good, say that again. To speak up. Very good, excellent. There's many meanings of the word jap. Jap means to chant. Jap means to speak up. Japo, speak up, japo. Very good, well done. Shabash tere mummy daddy no. So the other very important meaning of the word jap is to understand. If you don't understand the Guru's message, ਗੱਲ ਨਹੀਂ ਬਣਨੀ ਹੈਗੀ. ਜੇ ਤੁਸੀਂ ਸਮਝੇ ਹੀ ਨਹੀਂ ਆ ਕਿ ਗੁਰੂ ਦਾ ਸੁਨੇਹਾ ਕੀ ਆ, you cannot become from a Sikh to a Gurmukh. It is impossible. Because ਬਹੁਤ rare ਹੈਗਾ ਆ that somebody understands. It's very rare. Guru ਕਹਿੰਦੇ ਆ ਕੋਈ ਵਿਰਲਾ ਪ੍ਰਭੂ ਪ੍ਰਾਪਤੀ ਕਰਦਾ ਹੈ. So I have to ask yourself, put your hand on your heart. Did I understand the message? Have I become a Gurmukh? Am I on the path to becoming Gurmukh? मैं Gurmukh बन जाऊंगा कि नहीं? So this idea कि जे गुरु ने कमाल कर दी थी is amazing what Guru did. In the first verse of the Guru Granth Sahib, एक ओंकार पहला एक ते शुरू कर दिता महाराज ने. One, we are one entity. And ਉਹ entity, what is that entity ਜਿਹਨੂੰ ਆਪਾਂ ਨਿਰੰਕਾਰ ਕਹਿੰਦੇ ਆ? ਉਹ ਸਤ ਨਾਮ ਹੈ. It is the truth and it is an energy, it is not a person. ਅਸੀਂ ਨਾ ਰੱਬ ਨੂੰ ਕਹਿ ਦਿੰਦੇ ਬਾਬਾ ਜੀ ਕਿਰਪਾ ਕਰਨ. Be very careful how you use the word Baba Ji. Because Prabhu, Paramatma, Vaheguru is not an entity, it is not an item. It is an energy. ਉਹ ਸਰਬ ਥਾਂ ਵਿਆਪਕ ਹੈ and always has been. And ਉਹ ਕਿੱਥੋਂ ਆਇਆ? ਆਪਣੇ ਆਪ ਦੇ ਵਿੱਚੋਂ ਹੀ ਸਾਰਾ ਕੁਝ ਹੀ ਉਹ ਹੈ. And if you don't understand this, ਫਿਰ ਅਸੀਂ ਕੀ ਕਰਾਂਗੇ? ਅਸੀਂ ਸਫਰ ਕਰਾਂਗੇ. We will suffer. If we don't understand the first few lines of Guru Granth Sahib, ਕਿੱਥੇ ਜਾਵਾਂਗੇ ਅਸੀਂ? Notice there's no registration ਕਿ ਇਹ ਪਹਿਲਾ ਜਿਹੜਾ ਮੂਲ ਮੰਤਰ ਹੈ, the ਮੂਲ ਮੰਤਰ, who is it created by? ਅਸੀਂ ਕਹਿੰਦੇ ਨਾਨਕ ਨੇ ਲਿਖਿਆ. ਪਰ even ਨਾਨਕ said ਇਹ ਮੇਰੀ ਬਾਣੀ ਨਹੀਂ, ਇਹ ਮੈਂ ਨਹੀਂ ਲਿਖਿਆ, ਮੇਰੇ ਕੋਲੋਂ ਮੇਰੇ ਵਿੱਚੋਂ ਆਇਆ and ਪ੍ਰਭੂ ਦੀ ਬਾਣੀ ਹੈ, ਹਰ ਕੀ ਬਾਣੀ ਆ. This is the words of Vaheguru. So ik oankar, one energy. Ik. Now, how can you call something ik when it's not relative to anything else? है ना? ਅਸੀਂ ਕਹਿ ਦਿੰਦੇ ਆ black, ਉਸੇ ਵੇਲੇ white ਖੜਾ ਹੋ ਜਾਂਦਾ. ਅਸੀਂ ਕਹਿ ਦਿੰਦੇ ਆ ਮਿੱਠਾ sweet, ਉਸੇ ਵੇਲੇ ਕੌੜਾ ਮੋਰੇ ਆ ਜਾਂਦਾ ਆ. Relative to everything. ਹੈ ਨਾ? ਉਹ ਇੱਥੇ ਆ ਜਾਂਦਾ tortoise is slow, ਉੱਥੇ ਆ ਜਾਂਦਾ cheetah is fast. Always there's a comparison. But Vaheguru ਦਾ there is no comparison. ਉਹਨੂੰ ਇੱਕ ਕਿਹਾ ਆ ਮਾਲਕ ਨੇ and it is relative to nothing else because it is the everything else. ਉਹ ਕਿੱਥੇ ਖੜਦਾ ਆ, ਉਹਦੀ ਐਨਰਜੀ ਕੌਣ ਚੱਕਦਾ ਆ, ਉਹ ਆਪਣਾ ਆਪ ਹੀ ਸਾਰਾ ਕੁਝ ਆਪ ਹੀ ਆ. And if we don't become one with this energy, we will suffer. ਅਸੀਂ ਜੇ ਵੱਖਰੇ ਹੋ ਗਏ ਇੱਕ ਓਂਕਾਰ ਤੋਂ, we've got a problem. ਅਸੀਂ ਜੇ ਜਾਤਾਂ ਪਾਤਾਂ ਵਿੱਚ ਫਸ ਗਏ, we get stuck in the caste system. ਹੈ ਨਾ? We get stuck in I'm richer than you are, I live in London, ਹੈ ਨਾ? You live in Birmingham, ਹੈ ਨਾ? We are better than you, ਹੈ ਨਾ? ਉਹ ਜੇ ਅਸੀਂ ਉਸ ਚੀਜ਼ ਵਿੱਚ ਫਸ ਗਏ, we've got a problem. ਇੱਕ ਓਂਕਾਰ ਦੇ ਵਿੱਚ ਮਿਲਣਾ
takes Guru di Sikhya. It took us 550 years when we are seeing this magic. Sikhi and Guru Nanak Dev Ji di Sikhya ghar ghar de samne aa rahi hai. It is amazing. Hands up if you think it's amazing, Guru. Hands up. Everybody. Hands up if you think Guru Nanak Dev Ji is amazing and worth knowing the teachings of. Great. So, what happened ke Guru ne apna ghar chhad ke aagya leke, he took permission from his mom, his dad, his wife, Bibi Nanki Ji, and said, I'm going on Udasi. And they said, well, what about us? They said, there was many people suffering. I have to go and deliver the message. Guru went to places jithe maut and death was in his face. He stood against the grain of the traditions of Islam and Hinduism. Maharaj ne kamal kar diti. It's amazing what Guru Sahib did. फिर गुरु ने अपनी लाइफ तो बाद 10 ਹੋਰ ਗੁਰੂ 10 ਗੁਰੂ ਹੋ ਗਏ ਭਗਤਾਂ ਦੀ ਬਾਣੀ ਲਈ. Today, if you ask somebody, can you go to the other Gurdwara and get something from them that we needed? ਅਸੀਂ ਨਹੀਂ ਜਾਵਾਂਗੇ ਹੋਰ ਕਿਸੇ ਕੋਲ. Today, if we say, can you go to the Hindu mandir, right, and ask them for something, a translation of something, ਅਸੀਂ ਕਿਉਂ ਹਿੰਦੂਆਂ ਨੂੰ ਪੁੱਛੀਏ? It's amazing that Guru went, ਕਿ ਜਿੱਥੇ ਸੱਚ ਸੀਗਾ, wherever such, the truth was there, Guru went there and ਝੋਲੀ 'ਚ ਸੱਚ ਲਿਆ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਲ ਕਰ ਦਿੱਤਾ. Amazing. Showed this incredible inclusivity. Now, if you look at this, ਇੱਕ ਓਂਕਾਰ is the epitome of inclusivity. ਅਸੀਂ ਕਿਸੇ ਨੂੰ ਵੱਖਰੇ ਨਹੀਂ ਕਰਦੇ. We don't outcast anybody. We include everybody. ਅਸੀਂ ਸਾਰਿਆਂ ਨੂੰ ਮਿਲ ਕੇ ਰੱਖਦੇ ਹਾਂ. ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ. Now, then imagine that the Guru did so much. 10 ਗੁਰੂ ਭਗਤ ਜਿੰਨੇ ਵੀ ਫਕੀਰ ਸੀਗੇ ਜਿੰਨੇ ਵੀ ਮਹਾਪੁਰਸ਼ ਜਿਹੜੇ ਚੜ੍ਹਦੀ ਕਲਾ ਵਿੱਚ ਸੀਗੇ ਉਹਨਾਂ ਦੀ ਬਾਣੀ ਲਿਆ ਕੇ and delivered it to us and said, lo, here's the message. How come in 550 years we didn't understand the message? Like at all. Like kuch bhi nahi asi samjha ki nothing. We didn't even, you didn't even know what ik onkar meant. And the message is so powerful and so deep and it's so important, and no prophet has ever come to deliver the message the way Guru delivered it. It's never been done before. It's the perfect and complete solution. But what happened? Hoya hi nahi deliver. What happened ki assi bhul gaye? What happened that we lost the momentum? What happened we stayed asleep? What happened? Sutte reh gaye assi. So we could take this milestone of 550 years and say, main jaag paina hun. I'm going to wake up, I'm going to understand the message. Now, what does jap mean again? To speak up. Japo. What else does jap mean? To understand. So the Guru gave a message, Ik Onkar, Satnam, Karta Purkho, O Karta Tartaya, he's the creator of everything. So is Indrajit in control? Not really. Nirpao, without fear. Is Indrajit afraid? Always. ਅਸੀਂ ਡਰਦੇ ਹਾਂ ਸੱਚ ਬੋਲਣ ਤੋਂ. ਅਸੀਂ ਡਰਦੇ ਹਾਂ to tell our in-law what we need to tell them. ਅਸੀਂ ਮਿੱਠੀਆਂ ਗੱਲਾਂ ਕਰਕੇ ਅਸੀਂ ਕੀ ਕਰਦੇ ਹਾਂ, ਅਸੀਂ ਸੇਵਾ ਵੀ ਕਰਦੇ ਹਾਂ ਪਰ ਹੇਰਾ ਫੇਰੀ ਰਾਕੇਸ਼ ਸੇਵਾ ਕਰਦੇ ਹਾਂ ਮੇਰੇ ਵਰਗੇ. Right? We don't tell the truth. ਜੇ ਤੁਸੀਂ ਸੱਚ ਵਿੱਚ ਖੜੇ ਨਹੀਂ ਆ, it won't work. So nirpao means if you are afraid, you can do what? You can tell the truth. If you're not afraid, you can tell the
Very good. I had one voice. How old are you? 6-year-old boy, bol paya. 550 years. And jap means speak up. If you are not afraid, you can tell the... One boy spoke again. Everybody. If you are not afraid, you can speak the... If you are not afraid, you can be truthful. Truthful. Thank you. Well done. 4 marks. ਜੇ ਤੁਸੀਂ ਡਰਦੇ ਆ ਤੁਸੀਂ ਸੱਚ ਨਹੀਂ ਬੋਲ ਸਕਦੇ ਤੁਸੀਂ ਹੇਰਾਫੇਰੀ ਕਰੋਗੇ ਜੇ if you do ਹੇਰਾਫੇਰੀ and tell lies what will happen to anything you touch you touch anything what will happen to it if you tell lies what will happen to anything you do or anything you touch any project will fail. Thank you. Again, if you tell a lie, your project will fail. Again, if you tell a lie, your project will fail. You should be on stage. Thank you very much. Thank you, Sat Sangat ji. Nirpao, nirvair. Now, there's no enemy, there's no hate. Sadu ki hunda ya? Sadi gaddi nu koi scratch mar janda ya? Hana? Sadi gaddi nu koi bhan dinda ya? ਅਸੀਂ ਗੁੱਸੇ ਹੋ ਜਾਂਦੇ ਹਾਂ we start to hate this person ਹਨਾ ਮੇਰਾ ਟਾਈਮ ਖਰਾਬ ਕੀਤਾ ਆ ਮੈਨੂੰ ਹੁਣ ਠੰਡੀ ਵਿੱਚ ਗੱਡੀ ਠੀਕ ਕਰਨੀ ਪੈਣੀ ਆ ਮੇਰੇ 10 ਦਿਨ ਲੱਗ ਜਾਣੇ ਆ ਮੇਰੀ ਕੰਧ ਤੋੜ ਗਏ ਆ ਮੇਰਾ ਆ ਹੋ ਗਿਆ ਹਨਾ ਗੱਡੀ ਮੇਰੇ ਘਰ 'ਚ ਲੱਗ ਗਈ ਆ right we become very negative so a Sikh has got to catch themselves being negative you have to catch yourself speaking negative. Catch yourself speaking. One boy spoke. Notice 550 years it took and one boy spoke. Catch yourself speaking. Sare jane, catch yourself speaking. Wake up, Sat Sangat ji. This is amazing. Nirpao, nirvair. No hate, no enemy. Because sare ek onkara. Or Karta, the controller, is Karta Purkh is Vaheguru. One karwaya, one gaddi punwai, one theek karwai. The crash happened, Vaheguru ne karaya. The car got repaired, oh bhi Vaheguru ne karaya. Mere sat lag gayi, oh bhi Vaheguru ne, that is Vaheguru's doing. I'm now well, main theek ho gaya, oh bhi Vaheguru is doing. Nirpao, nirvair, Akal Murat, the undying image, a juni without birth or death, Sebhang, self-created, self-existent, Guru Prasad and Guru di Kirpa nal, that identity of Rabb, of God is realized. And there, Guru Prasad, jap, understand this message. We didn't understand it. So Guru said jap, which is, what does jap mean again? Speak it. Jap, tusi simran karo, ik onkar. Everybody, let's do it. Ik onkar, Satnam, Karta Purkh, Nirpao, Nirvair, Akal Murat, Ajuni Sabhang, Gur Prasad, jap, ik onkar, Satnam, Karta Purkh, Nirpao, Nirvair, Akal Murat, Ajuni Sabhang, Gur Prasad, jap. And then, Aad Sach, Jugad Sach, Happy Sach, Nanak Hosi Pi Sach. How many times is the word Sach coming up in this first verse? The Mangalacharan, the introduction to the Guru's teaching. We don't remember it. We don't admit it. We don't tell the truth. When we have a mental health condition, ਅਸੀਂ ਕਿਸੇ ਨੂੰ ਨਹੀਂ ਜਾ ਕੇ ਪੁੱਛਦੇ for help. Do you know this? We don't ask anybody, where are you going to go, if you're afraid? Where are you going to go? ਤੁਸੀਂ ਜਾਣਾ
ਕਿੱਥੇ ਜਾ ਕੇ ਕਹੋਗੇ? ਬਿਕਾਜ਼ ਯੂ ਕਾਂਟ ਟਰਸਟ ਐਨੀਬਡੀ। ਦੇਰ ਇਜ਼ ਨੋ ਇੱਕ ਓਂਕਾਰ ਨਿਰਵੈਰ ਆਪਣੇ ਨੂੰ ਆਪਾਂ ਨੂੰ ਕੀਤਾ ਹੀ ਨਹੀਂ ਆ ਪ੍ਰਾਪਤ। ਵੀਵ ਗੋਟ ਵੈਰੀ ਐਵਰੀਵੇਅਰ। ਅਸੀਂ ਚੁਗਲੀਆਂ ਨਿੰਦਿਆ ਕਰਦੇ ਹਾਂ ਲੋਕਾਂ ਦੀਆਂ। ਭਾਜੀ ਪਤਾ ਕੀ ਹੋਇਆ ਉੱਥੇ, ਉਹ ਗੁਰਦੁਆਰੇ ਉਹਨਾਂ ਨੇ ਇੱਦਾਂ ਕੀਤਾ ਨਾ ਭਾਜੀ, ਉਹ ਆਪਾਂ ਨਿੰਦਿਆ ਨਹੀਂ ਕਰਨੀ, ਗੁਰੂ ਘਰ ਬੈਠੇ ਆ। ਪਰ ਦਿਸ ਰੀਅਲੀ ਡਿਡ ਹੈਪਨ। We've become addicted to gossip. We've become ਸਾਨੂੰ ਅਸੀਂ ਗਿੱਜ ਗਏ ਹਾਂ ਨਿੰਦਿਆ ਕਰਨੀਆਂ, ਚੁਗਲੀਆਂ ਕਰਨੀਆਂ। ਫਿਰ ਹੁੰਦਾ ਕੀ ਆ, ਕੁੜੀ ਆ ਜਾਂਦੀ ਆ ਇਨ-ਲॉज ਦੇ ਘਰ, ਰਾਈਟ? ਅਸੀਂ what happened ਕਿ ਅਸੀਂ we don't look after the daughter in law। ਅਸੀਂ ਕਹਿੰਦੇ ਸਾਡੀ ਧੀ ਆ, ਪਰ ਉਹਨੂੰ ਜਿੱਦਾਂ ਅਸੀਂ ਟਰੀਟ ਕਰਦੇ ਆ ਹੈ, ਉਹਦਾ ਕੁੜੀ ਦਾ ਬੁਰਾ ਹਾਲ ਹੋ ਜਾਂਦਾ। ਐਂਡ ਉਹ ਕੀ ਕਰਦੀ ਆ, ਢਿੱਡ ਵਿੱਚ ਲੁਕੋ ਲੈਂਦੀ ਆ। She hides her fear and her disgust in her belly, and then what happens? ਫਿਰ miscarriages ਹੋ ਜਾਂਦੇ, ਇਹ ਹੋ ਜਾਂਦਾ, ਉਸ ਕੁੜੀ ਨੂੰ ਕੀ ਹੋ ਗਿਆ, ਐਂਟੀ ਡਿਪਰੈਸੈਂਟ ਇਹਨੂੰ ਦਿਓ, ਇਹਨੂੰ ਹਸਪੀਟਲ ਲੈ ਕੇ ਜਾਵੋ, ਹੈ ਨਾ? What happened? ਕਿ ਅਸੀਂ ਗੁਰੂ ਦੀ ਸਿੱਖਿਆ ਲੱਭੀ ਨਹੀਂ। Now, ਗੁਰੂ ਦੀ ਸਿੱਖਿਆ is not really common sense. It's a very deep philosophy, but it's very easy, and it's very easy to make happen. But you've got to practice it. I want you to see something. ਜਿਹੜੀ instructions ਗੁਰੂ ਨੇ ਸਾਨੂੰ ਦਿੱਤੇ ਆ, ਉਹ ਕੀ instruction ਦਿੱਤੇ ਆ? ਗੁਰੂ ਨਾਨਕ ਦੇਵ ਜੀ ਦੇ instructions, 3 main messages of Guru. ਵੰਡ ਛਕੋ, ਕਿਰਤ ਕਰੋ, ਨਾਮ ਜਪੋ। Yeah? So all together, ਸਾਰੇ ਕਹੋ, ਵੰਡ ਛਕੋ, ਕਿਰਤ ਕਰੋ, ਨਾਮ ਜਪੋ। Actually, ਸ਼ੁਰੂਆਤ ਫਾਊਂਡੇਸ਼ਨ ਕੀ ਹੈਗਾ ਆ? At the bottom. So ਪਹਿਲੀ ਚੀਜ਼ ਆ ਜਪ। Jap means to speak, chant, and understand. Understand the message. Jap. When you jap the Mool Mantar, you will understand it. If you don't jap it, it will not live inside your bones, inside your khun. ਤੁਹਾਡੀ ਖੂਨ ਵਿੱਚ ਆ ਜਾਏਗਾ ਜੇ ਤੁਸੀਂ ਜਪੋਗੇ। ਜੇ ਤੁਸੀਂ ਜਪੋਗੇ ਤੁਹਾਡੇ ਬੱਚੇ ਜਪਣਗੇ। As you jap it, the kids will jap it. So the first thing is, so everybody together, naam japo. Again, naam japo. Kirt karo. Vand shako. Now, what is naam japo? Naam japo is to meditate, learn Guru Bani, jap, understand the message, and practice the message. The problem is ਅਸੀਂ ਜਪਦੇ ਹਾਂ ਪਰ ਅਸੀਂ practice ਨਹੀਂ ਕਰਦੇ। If you want to become a champion tennis player, you have to practice. You cannot just read it in a book and learn all the teachings. You have to go on the court and practice. We don't practice ਮਿੱਠਾ ਬੋਲਣਾ, ਹੈ ਨਾ? We don't practice ਕਿ ਜਦੋਂ ਸਾਡੇ ਘਰ ਕੋ ਆਉਂਦਾ ਆ, how you get up and greet them. We don't practice ਪ੍ਰਸ਼ਾਦਾ ਕਿੱਦਾਂ ਵੰਡਣਾ ਆ, ਕਿੱਦਾਂ ਪ੍ਰਸ਼ਾਦਾ ਕਿਸੇ ਦੇ ਹੱਥ ਵਿੱਚ ਪਾਉਣਾ। We don't practice ਬੁਰਕੀ ਮੂੰਹ ਦੇ ਵਿੱਚ ਕਿੱਦਾਂ ਪਾਉਣੀ ਹੈ to a baby or an adult. ਬਜ਼ੁਰਗਾਂ ਦੀ ਕਿੱਦਾਂ ਦੇਖਭਾਲ ਕਰਨੀ ਆ, ਉਹਨਾਂ ਦੇ ਪੈਰ ਕਿੱਦਾਂ ਧੋਣੇ ਆ, ਹਾਂ ਉਹਨਾਂ ਦੇ ਚਰਨਾਂ ਤੇ ਕਿੱਦਾਂ ਮੱਥਾ ਟੇਕਣਾ ਆ ਆਪਣੇ ਮਾਂ ਦੇ। We didn't practice. So practice the message ਜਿਹੜਾ ਗੁਰੂ ਨੇ ਸਿਖਾਇਆ, because if you don't practice, when push comes to shove, ਬਹੁਤ ਕੰਮ ਖਰਾਬ ਹੋ ਜਾਏਗਾ। ਜਦੋਂ ਤੁਹਾਨੂੰ ਲੋੜ ਪੈਣੀ ਨਾ ਕਰਨ ਦੀ, ਤੇ ਪ੍ਰੈਕਟਿਸ ਨਾ ਕੀਤੀ ਹੋਵੇ, ਤੁਹਾਡੇ ਕੋਲ ਹੋਣਾ ਹੀ ਨਹੀਂ ਉਹ ਕੰਮ। So then what is ਕਿਰਤ ਕਰੋ? Is practice work with an honest living. ਜਿਹੜਾ ਵੀ ਤੁਸੀਂ ਕੋਈ ਕੰਮ ਕਰਦੇ ਆ, ਸੱਚ ਨੂੰ ਮੋਹਰੇ ਰੱਖ ਕੇ ਸੱਚਾ ਤੋਲਣਾ। Now Guru called it ਸੱਚ ਤੋਲਣਾ। Everybody say ਸੱਚ ਤੋਲਣਾ। ਸੱਚ ਤੋਲਣਾ। Gurdeep, speak ਸੱਚ ਤੋਲਣਾ। You've got to speak. And you're in the Sangat, you've got to listen. सुनिए दुख पाप का नाश. If you don't listen in the Sangat, when are you going to listen?
Imagine that everybody is got conversations going on in their head. ਜਦੋਂ ਗੁਰੂ ਗਏ ਸੀਗੇ ਮੱਕਾ ਤੇ ਹੋਇਆ ਕੀ ਸੀਗਾ, ਉੱਥੇ ਦੇ ਜਿਹੜੇ ਪੀਰ ਸੀਗੇ, ਫਕੀਰ ਸੀਗੇ, ਉਹ they were ਘੋੜੇ ਵੇਚ ਰਹੇ ਸੀਗੇ, ਕਾਬਲੀ ਘੋੜੇ. Guru said nobody is even present. ਸੁਣਦਾ ਹੀ ਨਹੀਂ ਕੋਈ, ਆਪਣੇ ਆਪਣੇ ਕੰਮ ਕਰ ਰਹੇ ਆ, ਹੈਨਾ. You've got to buy your new clothes, ਹੈਨਾ. You've got to buy your new ring, ਹੈਨਾ. ਤੁਹਾਨੂੰ ਉੱਥੇ ਜਾ ਕੇ ਸ਼ਾਪਿੰਗ ਕਰਕੇ ਨਵਾਂ ਝੱਗਾ ਖਰੀਦਣਾ later on this weekend ਤੇ, ਹੈਨਾ. ਸਾਰਿਆਂ ਦੇ ਮਨਾਂ ਦੇ ਵਿੱਚ there's million conversations going on. ਤੇ ਗੁਰੂ ਦੀ ਸਿੱਖਿਆ ਕਿਹਨੇ ਸੁਣਨੀ ਸੀਗੀ? Who was going to come and listen to Kirtan? Who was going to come and listen to the Bani and understand and practice it? Who was going to tell you what to understand and what to practice? So, ਸਾਡੇ ਪ੍ਰਚਾਰਕ, the preachers, we didn't follow up after the Gurus. ਚੰਗੀ ਤਰ੍ਹਾਂ ਨਹੀਂ follow up ਕੀਤਾ. So this little boy here, you will become a pracharak. And people like you that have to teach. People like you have got to come to a stage and you've got to teach because you have leadership and you have gurmukta in you, in your bones. So this working with the honest living, sacha tolana, when somebody says, can you do 1 hour of counseling? Why can't you do 1.5 hours? ਤੁਹਾਨੂੰ ਕੋ ਕਹਿੰਦਾ ਆ ਸਾਡੇ ਘਰ 'ਚ ਨਾ ਸਫਾਈ ਕਰ ਦੇਵੋ, ਪੇਂਟ ਕਰ ਦੇਵੋ, ਹੈ. Why is it ਤੁਸੀਂ ਅੱਧਾ ਕੰਮ ਛੱਡ ਕੇ ਚਲੇ ਜਾਂਦੇ ਆ? Why can't we do 1.5 days or 1 extra hour? ਲਾ ਕਿਉਂ ਨਹੀਂ ਲਾ ਸਕਦੇ ਅਸੀਂ? The Gurmukh will do a little bit more instead of cutting corners. The Gurmukh will do this. So what is Vand Shakna? Vand Shakna is basically, you might call it sharing. What's it called? What's it called? Sharing. Vandana. Vandana means whatever ਤੁਹਾਡੇ ਕੋ ਹੈਗਾ ਆ, whatever money you've got, whatever gifts you've got, go out and give a little bit to somebody else. Vand Shako. What Seva does, it cleanses the mind. What Simran does, it stills the mind. ਸਫਾਈ ਵੀ ਹੋ ਗਈ ਤੇ ਟਿਕਾਣੇ ਤੇ ਵੀ ਆ ਗਿਆ ਕੰਮ. Now, like I said to you, 50 years it's taken me to even understand. ਮੈਂ ਸੱਚ ਨਹੀਂ ਬੋਲ ਰਿਹਾ. I'm not speaking the truth. 50 years. ਸਾਨੂੰ 550 ਸਾਲ ਹੋ ਗਏ ਆ, ਹਜੇ ਤਾਈਂ ਜਾਗਰਤ ਨਹੀਂ ਆਈ. What happened? So I'm going to tell you a little story. ਜਿਹਨੂੰ ਸਾਖੀ ਕਹਿੰਦੇ ਆ. Right? Right here is ਕਿਵ ਸਚਿਆਰਾ ਹੋਈ ਹੈ. And notice that the incongruence, right? The incongruence is that ਸਾਡੇ doing does not match. ਧੰਨਵਾਦ. ਸਾਡੇ doing does not match our being. ਜੋ ਅਸੀਂ ਕਰਦੇ ਹਾਂ, what we do, it doesn't match what we be. Imagine ਕਿ ਅਸੀਂ ਜਪਦੇ ਹਾਂ ਮੂਲ ਮੰਤਰ, but ਕਾਸ਼ ਅਸੀਂ ਬਣੇ ਜਾਈਏ ਮੂਲ ਮੰਤਰ. ਜਪ ਕੇ is the doing, and ਜਦੋਂ ਤੁਸੀਂ ਜਪੋਗੇ you are being ਮੂਲ ਮੰਤਰ. ਕਾਸ਼ ਤੁਸੀਂ ਸਤਨਾਮ ਦਾ ਰੂਪ ਹੀ ਬਣ ਜਾਵੋ, ਹੈਨਾ. ਤੁਸੀਂ ਸੇਵਾ ਕਰਦੇ ਆ, or have you become ਸੇਵਾ? Are you doing ਸੇਵਾ or are you being ਸੇਵਾ? ਹਾਂਜੀ ਭਾਜੀ. So what is going on? So our doing does not match our being, ਹੈਨਾ. ਤੇ ਸਾਡੀ in another way, ਜਿਹੜੀ ਸਾਡੀ ਕ੍ਰਿਤਾ, it does not match our niyat. Now I want you to understand this very clearly, right? ਹੋਇਆ ਕੀ, that we do things, and doing is action, ਜਿਹਨੂੰ ਕ੍ਰਿਤ ਕਹਿੰਦੇ ਆ. ਜੇ ਅਸੀਂ ਕਿਸੇ ਨੂੰ ਨਾਈਫ ਦੇ ਨਾਲ ਸਟੈਬ ਕਰ ਦਈਏ, if we kill someone, what happens? We get prosecuted and sent to jail. Yes? If you think, I'm going to stab this person, I hate this person, I'm going to kill this person, do you go to prison for that? Anybody? Do you go to prison for that? Just thinking I want to do it? No. Or sadi niyata.
ਹੋਇਆ ਕੀ ਆ ਕਿ ਜਿਹੜਾ ਵਾਹਿਗੁਰੂ ਆ ਉਹ ਸਾਡੀ ਨੀਅਤ ਨੂੰ ਪਛਾਣਦਾ, ਉਹ ਸਾਡੀ ਨੀਅਤ ਨੂੰ ਜੱਜ ਕਰਦਾ। ਬੇਸਿਕਲੀ ਵਾਹਿਗੁਰੂ ਅਸੈਸਿਸ ਆਵਰ ਨੀਅਤ, ਅਸੀਂ ਕੀ ਸੋਚਦੇ ਹਾਂ, ਸਾਡਾ ਇਰਾਦਾ ਕੀ ਹੈ, ਐਂਡ ਮਾਫ ਕਰ ਦਿੰਦਾ ਆ। ਦੈਨ ਜਿਹੜੇ ਸਾਡੇ ਐਕਸ਼ਨ ਆ, ਸਾਡਾ ਕਰਨਾ, ਆਵਰ ਡੂਇੰਗ, ਉਹ ਵੀ ਮਾਫ ਕਰ ਦਿੰਦਾ ਆ, ਹੈ ਨਾ। ਉਹ ਬੇਸ਼ੁਮਾਰ ਆ, ਉਹ ਦਇਆਵਾਨ ਆ, ਇਜ਼ ਐਬਸੋਲੂਟਲੀ ਇਨਕ੍ਰੈਡੀਬਲ, ਇਜ਼ ਦ ਮੋਸਟ ਕੰਪੈਸ਼ਨੇਟ ਐਨਰਜੀ ਇਨ ਦ ਵਰਲਡ। ਬਟ ਜਿਹੜੀ ਸਭਾ ਆ, ਦ ਸੋਸਾਇਟੀ, ਇਟ ਵਿਲ ਨਾਟ ਫੋਰਗਿਵ ਯੂ। You will have to go to prison. You will have to do the time. So what happened in the Sakhi was the Pat came to Guru Maharaj. The Pat were these amazing saints. Their Bani is in the Guru Granth Sahib. ਜਿਹੜੇ Pat ਸੀਗੇ ਉਹ ਗੁਰੂ ਕੋ ਆਏ and they said, Maharaj, ਕਿਵ ਸਚਿਆਰਾ ਹੋਈ ਹੈ? How can we, in the presence of God, stand in the truth? Have you asked that question? Have you asked yourself, kidda? You come to the Gurdwara, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆ. Have you asked the Guru? ਮੈਂ ਕਿੱਦਾਂ ਸਚਿਆਰ ਹੋ ਜਾਵਾਂ? ਮੈਂ ਕਿੱਦਾਂ ਸੱਚ ਤੇ ਖੜ ਜਾਵਾਂ? How can I let go of my ਆਦਤਾਂ, my addictions? ਗੁਰੂ ਨੇ ਕਿਹਾ, ਕੂੜੋ ਤੁਠੇ ਪਾਲ. Let go of ਝੂਠਾ ਸੰਸਾਰ. Let go of your hypocrisy. Let go of your pakhand. Let go of ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਆ, ਮੂੰਹ ਦੇ ਵਿੱਚ ਹੋਰ ਕੁਛ, ਮਨ ਵਿੱਚ ਹੋਰ. Doing is different to thinking, being. ਤੇ ਫਿਰ ਗੁਰੂ ਸਾਹਿਬਾਂ ਨੇ ਪੁੱਛਿਆ, ਪੱਟਾ ਨੇ ਪੁੱਛਿਆ ਗੁਰੂ ਨੂੰ, ਕਿਵ ਕੂੜੋ ਤੁੱਠੇ ਪਾਲ? How can we let go of pakhand? ਅਸੀਂ ਕਿੱਦਾਂ pakhand ਨੂੰ ਛੱਡੀਏ? And then the Guru said, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ. Now, Guru said, recognize and ਪਹਿਚਾਨ the ਹੁਕਮ. Is not in your control. ਉਹ ਹੁਕਮ ਚੱਲ ਰਿਹਾ ਆ, ਉਹਦੀ ਰਜ਼ਾ ਵਿੱਚ ਤੁਸੀਂ ਤੁਰੋ, ਹੈ ਨਾ. Don't fight the ਹੁਕਮ, ਹੈ ਨਾ. ਮੈਨੂੰ ਵਾਹਿਗੁਰੂ ਕਹਿੰਦਾ ਆ that you have to leave the house. bailiffs ਆ ਗਏ ਆ, I have to leave the house. ਹੁਕਮ ਕੀ ਆ? Go with the ਹੁਕਮ. ਤੁਸੀਂ ਲੜੋ ਨਾ ਹੁਕਮ ਦੇ ਨਾਲ. You can't fight with the bailiffs. You definitely can't fight with the ਹੁਕਮ. ਹੁਕਮ ਨੇ ਆਪਣਾ ਕੰਮ ਕਰਨਾ ਆ, and you can, ਤੁਸੀਂ ਖੁਸ਼ ਹੋ ਕੇ ਤੁਰ ਪਵੋ ਹੁਕਮ ਨਾਲ, ਜਾਂ ਤੁਸੀਂ ਨਾਰਾਜ਼ ਹੋ ਕੇ ਤੁਰੋ ਹੁਕਮ ਦੇ ਨਾਲ, ਹੈ ਨਾ. Recognize ਜੀ, ਹੁਕਮ ਬੂਝ ਪਰਮ ਪਦ ਪਾਈ. If you can bujh and ਪਹਿਚਾਨ and recognize the ਹੁਕਮ, you will achieve salvation. ਤੁਸੀਂ ਗੁਰਮੁਖ ਬਣ ਜਾਓਗੇ. ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ. ਉਹ ਕਿੰਨੀ from the beginning of time ਉਹ ਲਿਖਿਆ ਆ ਰਿਹਾ ਆ, and you can't change that. ਤੁਸੀਂ ਅਰਦਾਸ ਕਰ ਸਕਦੇ ਆ ਕਿ ਮੈਨੂੰ ਹੁਕਮ ਦੇ ਨਾਲ ਚੱਲਣ ਦੀ ਕਿਰਪਾ ਕਰ ਦਿਓ, and you will feel better. ਤੁਹਾਡੇ ਮਾਨਸਿਕ ਰੋਗ ਠੀਕ ਹੋ ਸਕਦੇ ਆ. ਇੰਨੇ ਲੋਕੀ ਐਂਟੀ ਡਿਪਰੈਸੈਂਟਸ ਵਿੱਚ ਇਸ ਹਫਤੇ 3 ਮੈਂਟਲ ਹਸਪੀਟਲ ਵਿੱਚ ਲੋਕਾਂ ਨੂੰ ਅਸੀਂ ਮਿਲਣ ਗਏ ਹਾਂ, ਹੈ ਨਾ. ਔਰ ਉਹ ਵਿਚਾਰੇ, ਉਹਨਾਂ ਨੂੰ ਉਹ ਸਿਰਫ ਦਵਾਈ ਦਾ ਆਸਰੇ 'ਤੇ ਹੋਣਾ ਹੈ, ਉਹਨਾਂ ਦੀ ਲਾਈਫ ਚੱਲ ਨਹੀਂ ਸਕਦੀ. ਕਿੱਦਾਂ ਹੋ ਗਿਆ? ਅਸੀਂ ਪਹਿਲਾਂ ਕਿਉਂ ਨਹੀਂ ਜਾਗੇ? ਪਹਿਲਾਂ ਕਿਉਂ ਨਹੀਂ ਉਹਨਾਂ ਦੀ ਮਦਦ ਕੀਤੀ? ਉਸ ਵੇਲੇ ਕਿਉਂ ਕੀਤੀ ਜਦੋਂ ਪੁਲਿਸ ਨੇ ਘਰੋਂ ਆ ਕੇ ਲੈ ਗਿਆ, ਉਹਨੂੰ ਹਸਪੀਟਲ ਵਾੜ ਦਿੱਤਾ? ਪਹਿਲਾਂ ਕਿੱਥੇ ਗਏ ਸੀ ਅਸੀਂ, ਹੈ ਨਾ. ਅਸੀਂ ਇਕੱਠੇ ਬਹਿ ਕੇ ਇੱਕ ਦੂਜੇ ਨਾਲ ਲੰਗਰ ਛਕੋ, ਚਾਹ ਛਕੋ, ਸੇਵਾ ਕਰੋ. ਅਤੇ ਆਪਣਾ ਟਾਈਮ ਮੇਰਾ ਖਿਆਲ ਹੁਣ, ਥੈਂਕ ਯੂ, ਠੀਕ ਹੈ, 10 ਮਿੰਟ ਰਹਿ ਗਏ ਆਪਣੇ ਕੋਲ. ਸੋ ਇਨ ਦਿਸ ਲਿਟਲ ਸਿੱਖਿਆ of Guru Nanak Dev Ji, in every line of Guru Granth Sahib Ji, ਤੁਸੀਂ ਕੀ ਕਰ ਸਕਦੇ ਆ? Every line of Guru Granth Sahib Ji, you can see what's the practical application of this. Patta ne puchya ke, how can we stand in the truth? Guru said, let go of your hypocrisy, let go of your pakhand. ਤੁਸੀਂ ਸਚਿਆਰ ਹੋ ਜਾਓ, ਤੁਸੀਂ ਝੂਠਾ ਕੂੜਾ ਲਾਲਚ ਛੱਡੀਏ ਹੋਏ, ਇੱਕ ਮਨ ਅਲਖ ਤੇ ਆਈਏ. ਕਿਹਨੇ ਛੱਡਣਾ ਸੀ ਆ ਕੂੜਾ ਲਾਲਚ? ਜੇ ਅਸੀਂ ਐਡਮਿਟ ਹੀ ਨਹੀਂ ਕਰਦੇ ਕਿ ਅਸੀਂ ਕੂੜੇ ਲਾਲਚ ਵਿੱਚ ਫਸੇ ਹਾਂ. ਸੋ
I want to ask you another trick question. Where's that young lad gone? There you are. Okay. So hands up if you do kooda lalach. Lalach means selfishness. Kooda means rubbish. ਜਿਹੜਾ ਤੁਹਾਡੇ ਫਾਇਦੇ ਦਾ ਨਹੀਂ ਆ. How many of us hoard selfishness? ਉਹ ਇਕੱਠਾ ਕਰੀ ਜਾਂਦੇ ਆ. ਕੂੜਾ ਲਾ ਮੈਨੂੰ ਥੋੜਾ ਜਿਹਾ ਹੋਰ ਮਿਲ ਜਾਵੇ, ਮੇਰੀ ਲੋਟਰੀ ਲੱਗ ਜਾਵੇ. Paji would say, ਲੋਟਰੀ ਲੱਗ ਜਾਵੇ ਮੇਰੀ. And yet already ਲੋਟਰੀਆਂ ਲੱਗੀਆਂ ਹੋਈਆਂ ਆ. ਸਾਡੇ ਬੱਚੇ is our lottery. ਸਾਡੇ grandchildren ਉਹ ਖੁਸ਼ੀਆਂ ਮਾਣਦੇ ਆ. We already got lotteries. ਅਸੀਂ ਕਹਿੰਦੇ ਮੇਰੇ ਕੋਲ ਘਰ ਹੈਗਾ 3 bedroom ਦਾ, I need ਉੱਥੇ ਰਾਉਂਡ ਦ ਕੋਰਨਰ 4 bedroom ਦਾ ਘਰ ਹੈਗਾ ਆ, ਉਹ 10 bedroom ਦਾ ਘਰ ਚਾਹੀਦਾ ਮੈਨੂੰ ਹੁਣ. Hands up if you do this greed, selfishness. Hands up. The only one that doesn't do it is the little boy, because he doesn't need to. ਉਹਦੀਆਂ already ਮਨੋਕਾਮਨਾ ਪੂਰੀਆਂ, he's already got too much. When you come to my age, you think ਮੈਂ ਕੁਛ ਕੀਤਾ ਹੀ ਨਹੀਂ ਆ, I haven't done anything right. ਮੈਂ ਕੋਈ ਸੇਵਾ ਵੀ ਨਹੀਂ ਕੀਤੀ, ਮੈਂ ਕੋਈ ਕਾਰਜ ਨਹੀਂ ਕਿਸੇ ਦਾ ਸਵਾਰਿਆ, ਮੈਂ ਸਿਰਫ ਦੁੱਖ ਹੀ ਦਿੱਤਾ ਸਾਰਿਆਂ ਨੂੰ, ਦੁੱਖ ਵੰਡ ਦਿੱਤਾ, right? ਕੋਈ ਚੱਜ ਦਾ ਕੰਮ ਨਹੀਂ ਕੀਤਾ. And then our family says ਤੂੰ ਕੁਛ ਕਰ ਲਾ ਹਜੇ ਵੀ, ਹਨਾ. And when it comes to my age, you think, oh my God, if I could just get that one more promotion, hana, like that. So hands up if you are in kooda lalach. Hands up. There's a slight hands up. Some people are going like this, slightly, maybe a little bit. If you don't admit kooda lalach shadiye hoye ik man alakh te aiye, tusi ik man alakh de naal kiddaਂ milna siga if you don't even admit that you do kooda lalach? We say, I don't tell lies. मैं तो नहीं कदी झूठ बोलदा, मैं तो नहीं कदी कूड़ा लालच करदा. एक मन अलख ते आइए नूं किने करना सीगा? If you don't even admit तुसी कित्थे खड़े आ, if you don't admit तुसी झूठ बोलदे आ, if you don't admit तुसी हेरा फेरी करदे आ, if you don't admit that you cheat and you make mistakes and you tell white lies, then how are you going to become Gurmukh? How are you going to become ik man alakh te aiye? Kiddaਂ ਹੋਣਾ ਸੀਗਾ ਉਹ, ਕਦੋਂ ਹੋਣਾ ਸੀਗਾ? Every Sikh is a Sant Sipahi. You are a Sant and you are a Sipahi. You are a saint soldier. So hands up if you want to be a saint soldier. Hands up. ਹੱਥ ਖੜੇ ਕਰੋ ਜੇ ਤੁਸੀਂ ਸੰਤ ਸਿਪਾਹੀ ਬਣਨਾ ਚਾਹੁੰਦੇ ਆ. ਭੈਣ ਜੀ ਕਰੋ ਹੱਥ ਖੜੇ. Thank you. And you should put your hands up and say, I am a Sant Sipahi. मैं है गुरमुख. ਮੈਨੂੰ ਲੋਕੀ ਪਤਾ ਕੀ ਕਹਿੰਦੇ ਆ, ਅਸੀਂ ਥੋੜੋ ਗੁਰਬਾਣੀ ਸਿੱਖ ਸਕਦੇ ਆ, ਉਹ ਤਾਂ ਮਹਾਂਪੁਰਸ਼ਾਂ ਵਾਸਤੇ ਆ. ਅਸੀਂ ਥੋੜੋ ਕੀਰਤਨ ਕਰ ਸਕਦੇ ਆ, ਉਹ ਤਾਂ ਰਾਗੀ ਢਾਡੀ ਮਹਾਂਪੁਰਸ਼ ਕਰਨਗੇ ਕੀਰਤਨ. ਗੁਰੂ ਨੇ ਕਿਹਨੂੰ ਸਿੱਖਿਆ ਦਿੱਤੀ ਸੀਗੀ? Who was the ਸਿੱਖਿਆ for that Guru Granth Sahib Ji, Guru Nanak Dev Ji Maharaj and Guru Sahib and Bhagat ne ditti hai? Who was the Sikhya for? Hands up if it was for you. Reluctant hands up. Holi holi. Thwade waste Sikhya. You are supposed to become Gurmukh. Thwanu banna pena Gurmukh. Thwanu banna pena Sant Sipahi. Not koi vadda Mahapurush jehda dadi lambi and ਲੰਬਾ ਚੋਲਾ ਪਾ ਕੇ ਉਹ ਸਾਰੇ ਪਾਸੇ ਜਾਂਦੇ ਆ. ਤੁਸੀਂ ਸੰਤ ਬਣਨਾ ਸੀਗਾ. You were supposed to become the Gurmukh, not wait for somebody else to become Gurmukh. ਤੁਸੀਂ ਬਣੋ, ਤੁਸੀਂ ਜਪੋ. ਸੋ ਆਪਾਂ ਆਪਣੇ ਕੋਲ 5 ਮਿੰਟ ਰਹਿ ਗਏ ਆ. ਐਂਡ ਥੈਂਕ ਯੂ ਵੀਰ ਜੀ, ਤੁਸੀਂ ਅੱਜ ਕੀਰਤਨ ਵੀ ਸਾਨੂੰ ਸੁਣਾਉਣਾ ਸੀ. ਅੱਜ ਆਪਾਂ 1-2 ਲਾਈਨਸ ਮਹਾਰਾਜ ਦੇ ਖੁਸ਼ੀ ਵਿੱਚ ਆਪਾਂ ਗਾ ਸਕਦੇ ਹਾਂ. ਸੋ ਅਸੀਂ ਸਾਡੀ ਟੀਮ ਅੱਜ ਇੱਥੇ ਆਈ ਹੈ, ਥੋੜ੍ਹੇ ਜਣੇ. ਅਸੀਂ ਸਿੱਖ ਏਡ ਇੰਟਰਨੈਸ਼ਨਲ ਸਾਡੀ ਚੈਰਿਟੀ ਆ, ਔਰ ਸਾਡਾ ਇਹ ਇਰਾਦਾ ਹੈਗਾ ਕਿ ਸੱਚ 'ਤੇ ਖੜਨਾ. ਵੀ ਹੈਵ ਟੂ ਸਟੈਂਡ ਇਨ ਦ ਟਰੂਥ. ਵੀ ਹੈਵ ਟੂ ਬੀ ਵੈਰੀ ਕੇਅਰਫੁਲ, ਸੂਝਵਾਨ ਹੋ ਕੇ, ਹੈ ਨਾ. ਅਸੀਂ ਜਿਹੜੀ ਸੇਵਾ ਆ ਨਾ,
ਉਹ ਸੋਚ ਸਮਝ ਕੇ ਕਰਨੀ ਆ। ਸੇਵਾ ਕਰਤ ਹੋਏ ਨੈ ਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੋ ਅਸੀਂ ਸਾਰੇ ਵੋਲੰਟੀਅਰਸ ਹੈਗੇ ਆ ਜਿਹੜੇ ਸੇਵਾ ਕਰਦੇ ਆ, ਸਾਨੂੰ ਕੋਈ ਆਪਣਾ ਲਾਲਚ ਨਹੀਂ ਹੈਗਾ। ਇਸ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਸੇਂਟ ਮੈਰੀ ਸਟਰੀਟ ਇਨ balsall heath ਇਨ ਇੰਗਲੈਂਡ, ਇਹਨਾਂ ਗੁਰਮੁਖ ਪਿਆਰਿਆਂ ਨੇ ਸਾਨੂੰ ਚਾਂਸ ਦਿੱਤਾ ਸੇਵਾ ਕਰਨ ਦਾ, ਐਂਡ ਟੂ ਹੋਲਡ ਹੈਂਡਸ ਵਿਦ ਦੈਮ। ਵੀਰੋ ਭੈਣੋ, ਥੈਂਕ ਯੂ, ਤੁਸੀਂ ਸਾਨੂੰ ਆਪਣੇ ਆਪ ਨਾਲ ਮਿਲਾ ਲਿਆ ਸੇਵਾ ਦੇ ਵਿੱਚ। ਸੋ ਜਿਹੜੇ ਅਸੀਂ ਪ੍ਰੋਜੈਕਟ ਕੀਤੇ ਆ ਇਕੱਠੇ ਹੋ ਕੇ, ਹੈ ਨਾ, we make sure that the money that's donated, ਉਹ ਸਾਰੇ ਪੈਸੇ ਉੱਥੇ ਲੱਗਣ ਜਿੱਥੇ ਲੱਗਣੇ ਚਾਹੀਦੇ ਆ, ਹੈ ਨਾ। ਐਂਡ ਗਾਂ ਤੁਰਦਿਆਂ into the next year ਸਾਡਾ ਇਹ ਇਰਾਦਾ ਹੈਗਾ ਕਿ ਅਸੀਂ ਪੱਕੇ ਤਕੜੇ ਹੋ ਕੇ ਸੇਵਾ ਕਰੀਏ। ਓਕੇ, ਸੋ the 2 minutes we've got left, ਆਓ ਸ਼ਬਦ ਦੇ ਵਿੱਚ ਹਾਜ਼ਰੀ ਲਾਈਏ। ਸਾਰੇ ਜੀਵਨ ਜਪੋ ਵਾਹਿਗੁਰੂ, ਸਾਰੇ ਜਪੋ ਵਾਹਿਗੁਰੂ, ਜਪੋ ਜੀ ਵਾਹਿਗੁਰੂ, ਅਗੇਨ ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਵੀ ਸਚ। ਹੱਲੇ ਯਾਰਾ ਖੁਸ਼ ਖਬਰੀ ਬਲ ਬਲ ਜਾਓ, ਬਲ ਬਲ ਜਾਓ। ਜਪੋ ਜੀ ਹੱਲੇ ਯਾਰਾ ਖੁਸ਼ ਖਬਰੀ ਬਲ ਬਲ ਜਾਓ, ਬਲ ਬਲ ਜਾਓ। ਹੱਲੇ ਯਾਰਾ ਖੁਸ਼ਖਬਰੀ ਬਲ ਬਲ ਜਾਓ, ਬਲ ਬਲ ਜਾਓ। ਨਿੱਕੀ ਤੇਰੀ ਬਿਗਾਰੀ ਆਲੇ ਤੇਰਾ ਨਾਮ, ਨਿੱਕੀ ਤੇਰੀ ਬਿਗਾਰੀ ਆਲੇ ਤੇਰਾ ਨਾਮ, ਆਲੇ ਤੇਰਾ ਨਾਮ, ਆਲੇ ਤੇਰਾ ਨਾਮ। ਹੱਲੇ ਯਾਰਾ ਖੁਸ਼ ਖਬਰੀ ਬਲ ਬਲ ਜਾਓ, ਬਲ ਬਲ ਜਾਓ। ਜਪੋ ਹੱਲੇ ਯਾਰਾ ਖੁਸ਼ ਖਬਰੀ ਬਲ ਬਲ ਜਾਓ, ਬਲ ਬਲ ਜਾਓ। ਹੱਲੇ ਯਾਰਾ ਖੁਸ਼ ਖਬਰੀ ਬਲ ਬਲ ਜਾਓ, ਬਲ ਬਲ ਜਾਓ। ਵਾਹਿਗੁਰੂ ਵਾਹਿਗੁਰੂ ਜਪੋ ਜੀ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਧ ਸੰਗਤ ਜੀ, ਜਿਤਨੀ ਵੀ ਮਾਇਆ ਆਪ ਜੀ ਨੇ ਅਰਦਾਸ ਕੀਤੀ ਹੈ ਸਾਰੀ ਗੁਰਦੁਆਰਾ ਸਾਹਿਬ ਵਾਸਤੇ ਐਜ਼ ਆਲਵੇਜ਼, ਤੇ ਗੁਰਦੁਆਰੇ ਦੇ ਜਿਹੜੇ ਵੀ ਪ੍ਰੋਜੈਕਟ ਹੈਗੇ ਆ ਅਸੀਂ ਉਹਨਾਂ ਦੇ ਸਪੋਰਟ ਕਰਦੇ ਆ। ਇਹ ਸੱਚੇ ਪਾਤਸ਼ਾਹ ਅਰਦਾਸ ਹੈਗੀ ਆ ਕਿ ਸਾਰੇ ਪਰਿਵਾਰਾਂ ਤੇ ਕਿਰਪਾ ਕਰਨੀ, ਸਾਰਿਆਂ ਨੂੰ ਸੱਚ ਤੇ ਖੜਨ ਦਾ ਬਲ ਬਖਸ਼ ਦੇਣਾ, ਸਾਰਿਆਂ ਨੂੰ ਜਾਪਣ ਦਾ ਦੀ ਕਿਰਪਾ ਕਰ ਦੇਣੀ, ਤਾਂ ਕਿ ਵੀ ਅੰਡਰਸਟੈਂਡ ਗੁਰੂ ਦੀ ਮੱਤ ਕੀ ਹੈ ਐਂਡ ਵੀ ਕੈਨ ਐਕਚੁਅਲੀ ਪ੍ਰੈਕਟਿਸ ਇਟ। ਆਪ ਜੀ ਦੇ ਮਹਾਰਾਜ ਜੀ, ਆਪ ਜੀ ਦੇ ਗੁਰਪੁਰਬ, ਆਪ ਜੀ ਦੇ ਪ੍ਰਕਾਸ਼ ਉਤਸਵ ਤੇ
ਸਾਰੀ ਸੰਗਤ ਨੂੰ ਲੱਖ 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 ਵਧਾਈਆਂ। ਭੁੱਲਾਂ ਚੁੱਕਿਆਂ ਦੀ ਖੇਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। प्यारी साध संगत जी गज की फतेह बुलाओ। वाहिगुरु जी का खालसा, वाहिगुरु जी की फतेह। आप जी ने वीर जी सरदार इंद्रजीत सिंह उन्हां पासों आप जी ने विचार ਅਤੇ ਕੀਰਤਨ ਸਰਵਣ ਕੀਤਾ ਹੈ। ਸਤਿਗੁਰੂ ਦੀ ਬੜੀ ਰਹਿਮਤ ਬਖਸ਼ਿਸ਼ ਹੈ ਵੀਰ ਜੀ ਉੱਤੇ। ਬੜੇ ਹੀ ਇੰਗਲਿਸ਼ ਦੇ ਵਿੱਚ ਵੀ ਆਪ ਜੀ ਨੂੰ ਸਮਝਾਇਆ ਹੈ ਔਰ ਵੀਰ ਜੀ ਹਮੇਸ਼ਾ ਹੀ ਇੱਥੇ ਆਉਂਦੇ ਨੇ ਔਰ ਨਿਸ਼ਕਾਮ ਸੇਵਾ ਕਰਦੇ ਨੇ। ਜੋ ਵੀ ਮਾਇਆ ਹੁੰਦੀ ਹੈ ਉਹ ਗੁਰੂ ਘਰ ਦੀ ਗੋਲਕ ਵਿੱਚ ਪਾਉਂਦੇ ਨੇ। ਸਤਿਗੁਰੂ ਇਹਨਾਂ ਨੂੰ ਤੰਦਰੁਸਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨ ਔਰ ਇਸੇ ਤਰ੍ਹਾਂ ਹੀ ਇਹ ਸਿੱਖ ਪੰਥ ਦੀ ਸੇਵਾ ਕਰਦੇ ਰਹਿਣ। ਸੋ ਹੁਣ ਸਾਡੇ ਕੋਲ ਢਾਡੀ ਜਥਾ ਭਾਈ ਮੋਹਨ ਸਿੰਘ ਖਿਆਲੀ ਪਹੁੰਚ ਚੁੱਕੇ ਨੇ। ਸਤਿਗੁਰੂ ਦੀ ਬੜੀ ਰਹਿਮਤ ਇਸ ਜਥੇ 'ਤੇ ਹਮੇਸ਼ਾ ਹੀ ਸੰਗਤਾਂ ਨੂੰ ਇੱਥੇ ਨਿਹਾਲ ਕਰਨ ਆਉਂਦੇ ਨੇ। ਸੋ ਉਹਨਾਂ ਨੂੰ ਬੇਨਤੀ ਹੈ ਕਿ ਹੁਣ ਉਹ ਸੰਗਤਾਂ ਨੂੰ ਢਾਡੀ ਰਸ ਰਾਹੀਂ ਨਿਹਾਲ ਕਰਨਗੇ। ਬਾਗਾਂ ਵਾਲੀ ਪੂਰਨਮਾਸ਼ੀ ਚਾਨਣ ਬੰਦੇ ਸਾਰੇ ਜਗਤ ਜਲੰਦਾ ਠਾਨ ਦੇ ਲਈ ਆ ਗਏ ਨਾਨਕ ਪਿਆਰੇ। ਠਾਨ ਦੇ ਲਈ ਆ ਗਏ ਨਾਨਕ ਪਿਆਰੇ। ਬਾਕੇ ਮੁਖੜਾ ਦਾਈ ਦੌਲਤਾਂ ਜਾਵੇ ਵਾਰੇ ਵਾਰੇ। ਜਗਤ ਜਲੰਦਾ ਠਾਨ ਦੇ ਲਈ ਆ ਗਏ ਨਾਨਕ ਪਿਆਰੇ। ਜਗਤ ਜਲੰਦਾ ਠਾਨ ਦੇ ਲਈ ਆ ਗਏ ਨਾਨਕ ਪਿਆਰੇ। ਚੁੱਕ ਚੁੱਕ ਇਹਨੂੰ ਕਰਨ ਸਲਾਮਾ ਸੂਰਜ ਦੇ ਚੰਨ ਤਾਰੇ। ਜਗਤ ਜਲੰਦਾ ਧਾਰਨ ਦੇ ਲਈ ਆ ਗਏ ਨਾਨਕ ਪਿਆਰੇ। ਜਗਤ ਜਲੰਦਾ ਠਾਨ ਦੇ ਲਈ ਆ ਗਏ ਨਾਨਕ ਪਿਆਰੇ। ਜਗਤ ਜਲੰਦਾ ਧਾਰਨ ਦੇ ਲਈ ਆ ਗਏ ਨਾਨਕ ਪਿਆਰੇ। ਜਗਤ ਜਲੰਦਾ ਠਾਨ ਦੇ ਲਈ ਆ ਗਏ ਨਾਨਕ ਪਿਆਰੇ। ਆਇਆ ਯਾ ਕਬੀਆ ਦਾ ਦਰਦੀ
ਨੇ ਆ ਗਿਆ ਆਪਣੇ ਨਾਮ ਵਾਲੀ ਜੈ ਜੈ ਕੋਰ ਹੋਈ ਜਗ ਅੰਦਰ ਤਨ ਤਨ ਆਖਣ ਸਾਰੇ ਜਗਤ ਜਲੰਦਾ ਠਾਰਨ ਦੇ ਲਈ ਆ ਗਏ ਨਾਨਕ ਪਿਆਰੇ ਠਾਰਨ ਦੇ ਲਈ ਆ ਗਏ ਨਾਨਕ ਪਿਆਰੇ ਬਚਪਨ ਦੇ ਵਿੱਚ ਜਗਦੇ ਮਾਹੀ ਕੀਤੇ ਜੋ ਜਨਿਆਰੇ ਜਗਤ ਜਲੰਦਾ ਠਾਨ ਦੇ ਲਈ ਆ ਗਏ ਨਾਨਕ ਪਿਆਰੇ ਜਗਤ ਜਲੰਦਾ ਠਾਨ ਦੇ ਲਈ ਆ ਗਏ ਨਾਨਕ ਵਾਸਤੇ ਲਈ ਆ ਗਏ ਨਾਨਕ ਪਿਆਰੇ प्यारी साध संगत जीओ जितने संगतां श्री गुरु नानक देव जी के 550 साला पुरब मनाउण वास्ते गुरु दरबार में आए हो सारे ही प्यार सहित फतेह प्रवान करो भाई कोई भी रसना मांझी ना रहे सारे प्यार सत्कार दे नाल गज के आखो वाहिगुरू जी का खालसा वाहिगुरू जी की फतेह भाई साहब भाई गुरदास जी का कथन है कुरबानी तिन्ना गुरसिखां पिछल राती उठ बहंदे कुरबानी तिन्ना गुरसिखां अमृत वेले सर ना वंदे कुरबानी तिन्ना गुरसिखां साध संगत जल जाए जुड़ंदे कुरबानी तिन्ना गुरसिखां गुरबाणी पढ़ जपंदे कुरबानी तिन्ना गुरसिखा भाओ भगत गुरपुरब करन दे गुर सेवा फल सुफल फलंदे सिख जगत दे बेद ब्यास महान विद्वान भाई साहब भाई गुरदास जी फरमान करते हैं मैं ऐसे गुरसिखा दे कुर्बान जाना हाँ जेड़े अमृत वेले उठते ने उठ के इशनान करते ने और गुरु दरबार में आउंदे ने गुरबाणी पढ़ते ने कथा कीर्तन करते ने ऐसे गुरसिखां दे मैं बार बार कुर्बान जाना हाँ जेड़े अपने गुरु साहबा दे गुरपुरबां नूं बड़ी श्रद्धा नाल भावना नाल सत्कार नाल प्यार नाल भाओ भगत गुरपुरब करन दे गुर सेवा फल सुफल फलंदे ऐसे गुरसिखां ने मैं कुर्बान जाना हाँ सो इत्थे दीआं संगतां ने गुरु घर दे प्रबंधकां ने बड़ा ही सुंदर बड़ा ही सोहना और बहुत ही प्यारा प्रोग्राम संगतां दे सहयोग दे नाल श्री गुरु नानक देव जी का 550 साला महान पुरब मनाउण वास्ते महान उपराला कीता है तन करके मन करके संगतां ने अथाह सेवा की है और गुरुद्वारा प्रबंधक कमेटी ने बहुत ही सुंदर ढंग दे नाल अज दे इस महान पुरब नूं मनाउण वास्ते होर भी उपराले कीते हन सतगुरु कृपा करे और सारियां संगतां दी हाज़री अपने दर ते प्रवान करे श्री गुरु नानक देव जी के आउण तो पहले संसार की हालत बड़ी तरसयोग सी संसार दे पाप पखंड ते भरम फैलिया होया सी और 4 कौमां सन हिंदुआं दियां जिन्हां दे 4 मजहब सन 72 फिरके सन मुसलमानां दे भाई साहब भाई गुरदास जी लिखते ने 4 वर्ण 4 मजहबां जग विच हिंदू मुसलमान है वाह वाह खुदी बखीली तगबरी खिंचो तान करेन तगाने गंग बनारस हिंदुआ काबा मक्का मुसलमाने
सुरत मुसलमान की तिलक जजू हिंदू लबाने, राम रहीम कहाए दे एक नाम दोहरा भुलाने, खै मरदे बामण मलाने, खै मरदे बामण मलाने। आपस विच ही मजहबां दा झगड़ा सी, आपस विच धर्मां दा झगड़ा सी, नित कतले आमा हो रही सन और नित खून खराबे हो रहा सन। सुंदर कन्या की बेपती की जा रही सी। धरती तो धर्म खंभ ला के उड़ गया सी और उस वेले दे हालात नूं श्री गुरु नानक देव जी बयान करते हैं। हजूर कहते ने मानस खाने करे निवाज, छोटी जी बच्ची अपने माता पिता का श्रृंगार, माता पिता की कमाई दे विचों गुरु दरबार विच 550 साल खुशियां विच माया अरदास कराउंदी है। सतगुरु दरो करो नाम धन चढ़दियां कला हरमतां ने फतेह बख्शिश करे। होर मेरियां भैणां वल्लों बड़े अदब सत्कार दे नाल माया अरदास कराई गई है। सतगुरु दरो करो नाम धन चढ़दियां कला हरमतां ने फतेह बख्शिश करे। सो ये जो प्रोग्राम है जो कि रिकॉर्डिंग किया जा रहा है, सो उन्हां दा भी आपां सबने ने अकाल चैनल का जो बहुत बहुत धन्यवाद है। KTV वालों माफ करना। सो अज का प्रोग्राम स्पैशल तौर पर रिकॉर्डिंग किया जा रहा है। तुसां सारिਆਂ ने अज के प्रोग्राम नूं घर बैठ के सुनना है तो इन्हां दी हौसला अफजाई भी करनी है माइक तौर पर। सो क्योंकि ਜਿਹੜੇ ਕੰਮ ਹਨ ਸਾਰੇ ही ये माया के नाल ही चलते हैं, इसलिए खालसा टीवी का ਵੱਧ ਤੋਂ ਵੱਧ सहयोग देना है आपां ने। सो मैं बेनती कर रहा सी लंगर वालियां संगतां ਜਿਹੜੀਆਂ थल्ले संगतां ने लंगर छक लिया, जिस तरह सकत्तर साहब उन्होंने बेनती की सी भी लंगर छक लो तो फिर आके गुरु दरबार दे विच हाज़रियां लवाओ। सो इत्थे बैठना साडा तां ही शकीरत है। अज दे गुरपुरब मनाए हुए साडे तां ही शकीरत हन और तां ही लेखे दे विच है जे इत्थों असीं कुछ ग्रहण करके जाइए। सो इस वास्ते संगतां नूं बेनती है, बड़े प्यार दे नाल संगतां बैठियां सन। भाई साहब उन्हें इंग्लिश दे विच व्याख्या कर रहे सी, नाल पंजाबी दे विच भी समझा रहे सी। सो उन्हां दा भी बहुत बहुत धन्नवाद है। सो संगतां जिहड़ियां ने लंगर छक लिया है वो किरपा करके गुरु दरबार विच आ करके रौनकां वधाउण दी किरपालता करो। सो मैं बेनती कर रहा सी, सतगुरु फरमान करते हैं मानस खाना करे निवाज, शुरे बगाद तिन गल ताग, तिन कर ब्राह्मण पूरे नाद ना पयावे होई साध, कूड़ी रास कूड़ा व्यापार, कूड़ बोल करे हार, शर्म धर्म का डेरा दूर, नानी कूड़ रहा भरपूर, मत्थे टिक्का तेड़ धोती का खाई, हाथ छुरी जगत का साई, नील वस्त्र पैर होवे परवान, मलेश धान ला पूजे प्राण, अभाख्या का पुट्ठा पकड़ा खाना, चौके ऊपर किसे न जाना, देखे चौंका कड्डी कार, ऊपर आए बैठे कूड़ यार, मत पिटे वे मत पिटे, ए अन्न साडा फिडे, तन फिडे फिर करेन मन झूठे, चुनी भरेन कह नानक सच ध्याईया, सोच होवे तां सच पाईया। ऐसे हालात उस वेले दुनिया दी। तो मेरे वीर नौजवान अज दे महान खुशी दे समय विच 5 पाउंड अरदास कराउंदे हन। सतगुरु धरो करो नामदान चढ़दियां कला हर बलाने फतेह बख्शिश करे। तको जरा उस समय के हालात नूं ढाडी अताब जी की सेवा च पेश कर रहा है भाई सरनाल सिंह ने, जो कि नवीं लाइनां लिखियां हन। भाई निर्मल सिंह जी, भाई अजीत सिंह जी, मोहन सिंह ख्याली का ढाडी अता है क्यों बयान करता है।
ਦੁਹਾਈ ਹੁਣ ਹਨੇਰਾ ਛਾ ਗਿਆ ਸੀ ਮੱਚੀ ਦੁਹਾਈ ਰਾਜੇ ਪਾਪ ਕਮਾਉਂਦੇ ਸੀ ਬੜੇ ਕਸਾਈ ਹੋ ਰਾਜੇ ਪਾਪ ਕਮਾਉਂਦੇ ਸੀ ਬੜੇ ਕਸਾਈ ਰਾਜੇ ਪਾਪ ਕਮਾਉਂਦੇ ਸੀ ਬੜੇ ਕਸਾਈ ਰਾਜੇ ਪਾਪ ਕਮਾਉਂਦੇ ਸੀ ਬੜੇ ਕਸਾਈ ਰਾਜੇ ਪਾਪ ਕਮਾਉਂਦੇ ਸੀ ਬਣੇ ਕਸਾਈ ਉਹ ਧਾਰ ਕੇ ਰੂਪ ਅਕਾਲ ਦਾ ਹੋ ਧਾਰ ਕੇ ਰੂਪ ਅਕਾਲ ਦਾ ਜੋ ਨਿਰੰਜਨੀ ਆਈ ਧਾਰ ਕੇ ਰੂਪ ਅਕਾਲ ਦਾ ਜੋ ਨਿਰੰਜਨੀ ਆਈ ਧਾਰ ਕੇ ਰੂਪ ਕਾਲ ਦਾ ਜੋਤ ਨਿਰੰਜਨੀ ਆਈ ਧਾਰ ਕੇ ਰੂਪ ਕਾਲ ਦਾ ਜੋਤ ਨਿਰੰਜਨੀ ਆਈ ਧਾਰ ਕੇ ਰੂਪ ਕਾਲ ਦਾ ਜੋਤ ਨਿਰੰਜਨੀ ਆਈ ਉਡਿਆ ਕੂੜ ਜਹਾਨ ਤੋਂ ਹੋਈ ਰਸ਼ਨਾਈ ਉਡਿਆ ਕੂੜ ਜਹਾਨ ਤੋਂ ਬਈ ਉਡਿਆ ਕੂੜ ਜਹਾਨ ਤੋਂ ਹੋਈ ਰਸ਼ਨਾਈ ਉੜਿਆ ਕੂੜ ਜਹਾਨ ਜੋ ਹੋਈ ਰਚਨਾਈ ਉੜਿਆ ਕੂੜ ਜਹਾਨ ਜੋ ਹੋਈ ਰਚਨਾਈ ਉਹ ਭਵ ਸਾਗਰ ਵਿੱਚ ਡੁੱਬਦੀ ਸੀ ਪਈ ਲੁਕਾਈ ਭਵ ਸਾਗਰ ਵਿੱਚ ਡੁੱਬਦੀ ਸੀ ਪਈ ਲੁਕਾਈ ਉਹ ਭਵ ਸਾਗਰ ਵਿੱਚ ਡੁੱਬਦੀ ਸੀ ਪਈ ਲੁਕਾਈ ਭਵ ਸਾਗਰ ਵਿੱਚ ਡੁੱਬਦੀ ਪਈ ਪਤਾ ਸਾਈ ਜਦ ਭਵ ਸਾਗਰ ਵਿੱਚ ਡੁੱਬਦੀ ਸੀ ਪਈ ਲੁਕਾਈ ਉਹ ਡੁੱਬਦੀ ਬੇੜੀ ਹਾਂ ਹੋ ਉਹ ਡੁੱਬਦੀ ਬੇੜੀ ਸਤਿਗੁਰਾਂ ਕੇ ਪਾਰ ਲਗਾਈ ਡੁੱਬਦੀ ਬੇੜੀ ਸਤਿਗੁਰਾਂ ਕੇ ਪਾਰ ਲਗਾਈ ਡੁੱਬਦੀ ਬੇੜੀ ਸਤਿਗੁਰਾਂ ਪਾਰ ਲਗਾਈ ਡੁੱਬਦੀ ਬੇੜੀ ਸਤਿਗੁਰਾਂ ਪਾਰ ਲਗਾਈ ਸਾਡੇ 500 ਸਾਲ ਦੀ ਸਭ ਨੂੰ ਵਧਾਈ ਸਾਡੇ 500 ਸਾਲ ਦੀ ਸਭ ਨੂੰ ਵਧਾਈ ਓਏ ਸਾਡੇ 500 ਸਾਲ ਦੀ ਸਭ ਨੂੰ ਵਧਾਈ ਸਾਡੇ 500 ਸਾਲ ਦੀ ਸਾਡੇ 500 ਸਾਲ ਦੀ ਅੱਜ ਸਾਡੇ 500 ਸਾਲ ਦੀ ਸਭ ਨੂੰ ਵਧਾਈ ਸਾਡੇ 500 ਸਾਲ ਦੀ ਸਭ ਨੂੰ ਵਧਾਈ ਸਾਢੇ 500 ਸਾਲ ਦੀ ਸਭ ਤਾਈਂ ਵਧਾਈ। ਵਾਹ ਜੀ ਵਾਹ ਗੁਰੂ ਸਾਹਿਬ ਦੇ ਹੱਡ ਗ੍ਰੰਥੀ ਸਾਹਿਬਾਨ ਬੜੇ ਹੀ ਪਿਆਰ ਵਾਲੇ ਹਨ। ਢਾਡੀ ਹੱਥੇ ਦਾ ਮਾਣ ਸਤਿਕਾਰ ਕਰਦੇ, ਮਾਇਆ ਅਰਦਾਸ ਕਰਾਉਂਦੇ ਹਨ। ਬਹੁਤ ਬਹੁਤ ਧੰਨਵਾਦ ਹੈ। ਹੋਰ ਗੁਰਮੁਖ ਪਿਆਰੇ ਮੇਰੇ ਵੀਰ ਜੀ, ਆਪਣੀ ਨੇਕ ਕਮਾਈ ਵਿੱਚੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਮਹਾਨ ਪੁਰਬ ਦੀਆਂ ਖੁਸ਼ੀਆਂ ਮਨਾਉਂਦੇ ਹੋਏ ਮਾਇਆ ਅਰਦਾਸ ਕਰਾਉਂਦੇ ਹਨ। ਸਤਿਗੁਰੂ ਦਰੋਂ ਕਰੋ ਨਾਮਦਾਨ, ਚੜ੍ਹਦੀਆਂ ਕਲਾ ਹਰਮਦਾਨ ਨੇ ਫਤਿਹ ਬਖਸ਼ਿਸ਼ ਕਰੇ। ਮੈਂ ਬੇਨਤੀ ਕਰ ਰਿਹਾ ਸੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਪਹਿਲੇ ਸੰਸਾਰ ਦੀ ਜਿਹੜੀ ਹਾਲਤ ਸੀ ਉਹ ਬੜੀ ਤਰਸਯੋਗ ਸੀ। ਸੰਸਾਰ ਦੇ ਵਿੱਚ ਦੋ ਵੱਡੀਆਂ ਕੌਮਾਂ ਇਹ ਸਨ, ਹਿੰਦੂ ਤੇ ਮੁਸਲਮਾਨ।
ਮੁਸਲਮਾਨਾਂ ਦੀ ਨਜ਼ਰ ਦੇ ਵਿੱਚ ਹਿੰਦੂ ਬੁੱਤ ਪ੍ਰਸਤ ਤੇ ਕਾਫਰ ਸਮਝੇ ਜਾਂਦੇ ਸਨ ਔਰ ਹਿੰਦੂਆਂ ਦੀ ਨਜ਼ਰ ਵਿੱਚ ਮੁਸਲਮਾਨ ਮਲੇਛ ਸਮਝੇ ਜਾਂਦੇ ਸਨ। ਇਸੇ ਕਰਕੇ ਨਿਤ ਰੋਜ਼ ਕਤਲੇਆਮਾਂ, ਝਗੜੇ, ਲੜਾਈ, ਫਸਾਦ, ਖੂਨ ਦੀਆਂ ਨਦੀਆਂ ਵਹਿ ਰਹੀਆਂ ਸਨ ਔਰ ਜਨਤਾ ਦੀ ਹਾਲ ਪਕਾਰ ਸੁਣ ਕੇ ਅਕਾਲ ਪੁਰਖ ਨੇ ਇੱਕ ਮਹਾਨ ਪਵਿੱਤਰ ਆਤਮਾ ਨੂੰ ਸੰਸਾਰ ਦੇ ਵਿੱਚ ਭੇਜਿਆ। ਜਦੋਂ ਇਤਿਹਾਸ ਪੜ੍ਹਦੇ ਆ ਤੇ ਪਤਾ ਲੱਗਦਾ ਹੈ ਤਵਾਰੀਖ ਇਲਾਹੀ ਦੇ ਵਿੱਚ ਅਮੀਰ ਖੁਸਰੋ ਲਿਖਦਾ ਹੈ ਕਿ ਹਿੰਦੁਸਤਾਨ ਦੀ ਧਰਤੀ ਤੇ ਕਈ ਰਾਜੇ ਆਏ, ਰਾਜ ਕਰਕੇ ਚਲੇ ਗਏ। ਤਖਤ ਤੇ ਬੈਠਾ ਅਲਾਉਦੀਨ ਸਿਕੰਦਰ, ਉਸਨੇ ਪਾਪ ਕੀਤੇ, ਹਿੰਦੂਆਂ ਦੇ ਮੰਦਰ ਢਾਏ ਗਏ, ਜਜ਼ੀਏ ਲਾਏ ਗਏ, ਸੁੰਦਰ ਕੰਨਿਆ ਦੀ ਬੇਪਤੀ ਕੀਤੀ ਗਈ ਔਰ ਉਸਨੇ ਦਿੱਲੀ ਦੇ ਵਿੱਚ ਕਿਲਾ ਤਿਆਰ ਕਰਾਇਆ। 11,000 ਮਸੀਤਾਂ ਉਸਾਰੀਆਂ, 11,000 ਮੰਦਰ ਤੋੜੇ ਗਏ, ਉਹਨਾਂ ਦੀ ਜਗ੍ਹਾ ਤੇ ਮਸੀਤਾਂ ਸਾੜ ਦਿੱਤੀਆਂ ਗਈਆਂ। ਹਿੰਦੂਆਂ ਦੀਆਂ ਹੱਡੀਆਂ ਪੀਹ ਕੇ ਉਹਨਾਂ ਦਾ ਚੂਨਾ ਬਣਾ ਕੇ ਮਸੀਤਾਂ ਦੀ ਉਸਾਰੀ ਦੇ ਵਿੱਚ ਲਾਇਆ ਗਿਆ। ਸੋਮਨਾਥ ਵਰਗਾ ਮੰਦਰ ਅਰਬਾਂ ਖਰਬਾਂ ਦੀ ਜਾਇਦਾਦ ਵਾਲਾ ਉਹਨੂੰ ਢਾਹ ਕੇ ਨਿਸਤੋ ਨਬੂਰ ਕਰ ਦਿੱਤਾ ਗਿਆ। ਉਸ ਮੰਦਰ ਦੇ ਵਿੱਚ ਇੱਕ ਟੱਲ ਸੀ ਜਿਸ ਨੂੰ 200 ਮਣ ਸੋਨਾ ਲੱਗਾ ਹੋਇਆ ਸੀ। ਉਹਨੂੰ ਲੁੱਟ-ਪੁੱਟ ਕੇ ਬਰਬਾਦ ਕੀਤਾ ਗਿਆ ਔਰ ਉਹਦੀ ਜਗ੍ਹਾ ਤੇ ਮੰਦਰ ਨੂੰ ਢਾਹ ਕੇ ਮਸੀਤਾਂ ਸਾੜ ਦਿੱਤੀਆਂ ਗਈਆਂ। ਭਗਵਾਨ ਰਾਮ ਚੰਦਰ ਦਾ ਜਨਮ ਸਥਾਨ ਢਾਹ ਕੇ ਉੱਤੇ ਮਸੀਤ ਸਾੜ ਦਿੱਤੀ ਗਈ। ਭਗਵਾਨ ਕ੍ਰਿਸ਼ਨ ਦਾ ਮੰਦਰ ਢਾਹ ਕੇ ਉਸ ਦੇ ਉੱਤੇ ਮਸੀਤ ਸਾੜ ਦਿੱਤੀ ਗਈ। ਬਸ ਜਿਸ ਪਾਸੇ ਵੀ ਦੇਖੋ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਔਰ ਆਰਥਿਕ ਤੌਰ ਤੇ ਹਰ ਪਾਸੇ ਹਾਏ ਹਾਏ ਤਰਾ ਦੀਆਂ ਆਵਾਜ਼ਾਂ ਆ ਰਹੀਆਂ ਸਨ। ਵਾਹ ਵਾਹ। ਫਿਰ ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਵਡਾਇਆ। ਰਾਣਾ ਰੰਗ ਬਰਾਬਰੀ ਪੈਰੀ ਪਵਨਾ ਜਗ ਵਰਤਾਇਆ। ਉਲਟਾ ਖੇਲ ਪਿਰਮ ਕਾ ਚਰਨਾਂ ਉੱਪਰ ਸੀਸ ਨਵਾਇਆ। ਕਲਯੁਗ ਬਾਬੇ ਤਾਰਿਆ ਸਤਨਾਮ ਪੜ ਮੰਤਰ ਤੜਾਇਆ। ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਲੋ ਜੀ 48 ਮੀਲ ਲਾਹੌਰ ਤੋਂ ਪੱਛਮ ਦੇ ਤਰਫ ਰਾਏ ਭੋਏ ਦੀ ਤਲਵੰਡੀ, ਜ਼ਿਲ੍ਹਾ ਸ਼ੇਖੂਪੁਰਾ, ਉੱਥੋਂ ਦੇ ਰਹਿਣ ਵਾਲੇ ਮਹਿਤਾ ਕਾਲੂ ਦੀ ਮਾਤਾ ਤ੍ਰਿਪਤਾ ਦੀ ਕੁੱਖੋਂ ਇੱਕ ਇਲਾਹੀ ਜੋਤ ਦਾ ਪ੍ਰਕਾਸ਼ ਹੋਇਆ। ਮਾਤਾ ਤ੍ਰਿਪਤਾ ਦਾ ਵਿਹੜਾ ਰੋਸ਼ਨੀ ਦੇ ਨਾਲ ਨੂਰੋ ਨੂਰ ਹੈ, ਇਉਂ ਹੋ ਗਿਆ।
ਧੁੰਦ ਤੇ ਦੂਰ ਹਾਂ ਮੇਰ ਹੋਇਆ ਨੂਰੀ ਨਾਨਕ ਨੇ ਸ਼ੁਮਖ ਲਾਰੀਆਂ ਜਾ ਕੁਦਰਤ ਰਾਣੀ ਵੀ ਮਾਤੀ ਵਿੱਚ ਝੂਮ ਉੱਠੀ ਕੁਦਰਤ ਰਾਣੀ ਵੀ ਮਾਤੀ ਵਿੱਚ ਝੂਮ ਉੱਠੀ ਇਹਨੇ ਬੰਡੀਆਂ ਨਾਮ ਮਾਰੀਆਂ ਜਾ ਕੁਦਰਤ ਰਾਣੀ ਵੀ ਮਾਤੀ ਵਿੱਚ ਝੂਮ ਉੱਠੀ ਕੁਦਰਤ ਰਾਣੀ ਵੀ ਮਾਤੀ ਵਿੱਚ ਝੂਮ ਉੱਠੀ ਇਹਨੇ ਬੰਡੀਆਂ ਨਾਮ ਮਾਰੀਆਂ ਜਾ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਖਮੋਸ਼ ਹਨ, ਚੁੱਪ ਹਨ, ਬੋਲਦੇ ਹੀ ਨਹੀਂ। ਮੌਲਵੀ ਨੇ ਫਿਰ ਖਿੱਚ ਕੇ ਆਖਿਆ ਕੌਣ ਨਾਨਕ ਬੇ ਕਿਉਂ ਨਹੀਂ ਕਹਿ ਰਿਹਾ। ਨਾਨਕ ਜੀ ਫਿਰ ਵੀ ਨਾ ਬੋਲੇ। ਤੀਜੀ ਵਾਰ ਖਿੱਚ ਕੇ ਮੌਲਵੀ ਨੇ ਆਖਿਆ ਕੌਣ ਨਾਨਕ ਬੇ ਤੂੰ ਘਰੋਂ ਪੜ੍ਹਨ ਵਾਸਤੇ ਆਇਆ ਹੈ, ਮੈਨੂੰ ਅਲਾਮਾ ਮਿਲੇਗਾ ਕਾਲੂ ਸਾਹਿਬ ਮੇਰੇ ਨਾਲ ਗੁੱਸੇ ਹੋਣਗੇ, ਇਸ ਲਈ ਤੂੰ ਕੁਝ ਨਾ ਕੁਝ ਪੜ੍ਹ ਅੱਗੇ ਕਹੋ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਸੇ ਰੰਗ ਵਿੱਚ ਆ ਕੇ ਜਵਾਬ ਦਿੱਤਾ, ਕਹਿਣ ਲੱਗੇ ਅਲਫ ਪੜ੍ਹਨਾ ਹੈ ਮੁਝੇ बेमियाँ बेकार है। अल्फ उल्फत है खुदा की, अल्फ से दिल बाजार है। अल्फ अल्लाह अल्लाह वाले अल्लाह बिन पढ़ते नहीं, अल्फ उल्फत है खुदा की, अल्फ ही दरकार है। सुन के वे मौलवी बड़ा हैरान होया, कहने लगा नानक तैनू अल्फ दे नाल ना प्यार क्यों हो गया, इन्ना प्यारा क्यों तैनू लगदा अल्फ। ते श्री गुरु नानक देव जी ने फिर दोबारा जवाब दिता, कहने लगे अल्फ से अल्लाह बना, अल्लाह से बना आसमां, आसमां के ऊपर जिसके है दोनों जहां, दोनों जहां का पादशाह शांति को जिसने किया, उससे पहले जो है था बालम जो है अल्फ का निशान। जो श्री गुरु नानक देव जी ने अल्फ नू अल्लाह तो भी पहले दा सिद्ध कर दिता। मौलवी ने 7 सलामा कीतियां, झुक के चरणों ते पै गया ते कहने लगा नानक तू ते तमाम इल्मां दा करदा है, तू पढ़ नहीं सगों पढ़ाउण वास्ते आया, मैं तैनू की पढ़ा सकदा है। ऐ फट्टी बचता लो ते घर नूं जाओ, तुसीं तशरीफ घर लै जाओ। श्री गुरु नानक देव जी कहन लगे मौलवी जी तुहानू पता है भी मेरे पिता जी दा सुभाव बड़ा गुस्सेल है, इसलिए छुट्टी तो पहलों मैनू घर ना भेजो, छुट्टी समय मैं आपे घर चला जावांगा। मौलवी कहन लगा नहीं नहीं नानक, जे तू सारे विद्यार्थियों नू, सारे बच्चों नू, सारे बालकां नू अपने वर्गा बना लिया तो मैं किस नू पढ़ावांगा, इसलिए फट्टी बचता लो ते घरां नू जाओ। श्री गुरु नानक देव जी उठते बहते हौली हौली घर दे कोल पुजे ने। माता तृप्ता ने दूरों ही देखिया, अगे होई घुट के गलवकड़ी पाई, क्योंकि मां ते पुत दा प्यार संसार दे विच एक अनोखा प्यार है। सियाणे कहंदे ने मावां भावें होवण परियां नाल सुंदे डक डक भरियां, शाही करी ब्याहियां वरियां, पहिनण पट हडावण दरियां, पूरा कदी शिंगार ना होवे जे गल लालां दा हार ना होवे। होण पेटियां रेशमे अंदर सोहणे होण रहण नूं मंदर, उड़ के जान आकाश के अंदर रहण फुल्लां दी खुशबू अंदर, कदे खुशी दी रुत ना होवे जिसदे घर विच पुत ना होवे। भाई पुत्र दिया नहीं मिठा मेवा, मंग रहे सब देवी देवा, औखी वेले करन ते रेवा ते पुत्र बाज करे कौन सेवा। उन्हां दा कोई हाल ना होवे जिस ते वाहिगुरू दयाल ना होवे, जिहदी गोदी विच बाल ना होवे। मां जैसा घनश्यामा बूटा कितों मैनू नजर ना आए, जिस तो लैके छां उधारी रब ने सुरग बनाए। बाकी सब दुनिया दे बूटे जल सुकिया सुक जांदे, ऐ पर फुल्लां दे कुमलाया ये बूटा मुरझाए। ओ संगल जिसनों खुद सुंदरी सगना दे नाल सजांदी है, सदरां ते चावां दे नाले अपने नाजुक पैरां विच पांदी है। दुनिया दे रहबर बोले दी गुट्ठे हो बज जांदी है, ना लोड़े कदे खलासी फिर दुखी दुख विहांदी है। बंदी विच उम्र बता देंदी, कैदन नूं लगदा प्यारा है,
सौ सुखी लद्दा पुत्र एक माता दी अख दा तारा है। कोई कट्ठी रहमत रब दी ते कई स्वर्गां दी शान, जिन्हें पालिया कुदरत कुड़ी नूं ए कपला गां, जिहदी गोद पंघूड़ा अरशदा ते कई पलसे निशान, जिहदी लोरी मिठी मिश्रियों ते पड़ तो नरम है ना, ਜਿਹੜੀ बुरा नहीं आके पुत नूं भावें होवे कोड़ी कां, बस दुनिया उत्ते पंछिया पुत्र लई एक मां। और मां ते पुत्र दा प्यार संसार दे विच बड़ा अनोखा प्यार है। माता तृप्ता ने सिर ते प्यार दिता, मत्था चुमिया, सीने नाल घुट के लाया। इन्ने चिर नूं मेहता कालू जी भी आ गया, कहन लगे नानक पढ़िया क्यों नहीं, छुट्टी तो पहले घर क्यों आ गया? कि मौलवी कहंदा सी तू पढ़िया होया, तू पढ़ नहीं सगों पढ़ाउण आया। ये कह के छुट्टी दे दी। उस वेले नौकर नूं भेजिया कि जाओ मौलवी नूं सद के ले आओ। नौकर गया, जाके कहन लगा मौलवी जी आप जी नूं मेहता कालू जी बुला रहे। मौलवी उस वेले आया ते आखिया मेहता जी की हुक्म है? मेहता कालू जी ने तारना की। कहन लगे मौलवी जी नानक नूं पढ़ाया क्यों नहीं, छुट्टी तो पहले घर क्यों भेज दिता? मौलवी कहन लगा मेहता खलक का आलम आ गया, इल्म पढ़ाना छोड़ दो। आखिरकार मेहता कालू ने मथे ते हाथ मारिया, कहन लगा मौलवी जी तुहाडा इहदे विच की गुनाह है, की कसूर है? साडी किस्मत इहो जी इको एक पुत्र है जिसनूं जिस पासे भी भेजिए कदे पूरी पैण दी आस ही नहीं। और गोपाल दास पांधे पास पढ़न वास्ते भेजिया है, नहीं पढ़िया, तुहाडे कोलों भी नहीं पढ़िया ते कीता की जावे। आखिरकार श्री गुरु नानक देव जी चुप चुप रहिंदे ने, ना किसी नाल बोलते ने, ना कोई गलबात करते ने। एक दिन ज्यों पए ने चादर लैके सूरज चढ़े आया, तिक्कर दुपहरा हो गया ते माता तृप्ता जी अपनी नौकरानी तुलसा नूं कहन लगे कुड़ो तुलसा देख नानक उठिया क्यों नहीं, ओनू उठा आवाज मार, मैं चूरी कुटदी हाँ सोहणे लाल लई, ओनू कुछ खाण पीण वास्ते दईए। कहंदे ने तुलसा नौकरानी जिस वेले गई वो सोचती है कि जे मैं आवाज दे के जगाया और जो आज मारी तो भी चंगा नहीं होवेगा, जे मैं हाथ ला के जगाया हजूर नूं, मेरे हाथ गंदे हन, मैले हन, कुचैले हन, इसलिए इस पवित्र आत्मा नूं हाथ लगने भी ठीक नहीं, ते किस तरह जगाया जावे? तुलसा नौकरानी जानी प्रीतम है ज्ञानी ध्यानी, कैसे प्रेम कर सुते प्रभु को जगाऊं मैं, हाथ से उठाऊं या फिर आवाज दे जगाऊं? हाथ हाथ है शुद्ध, हाथ कैसे के लगाऊं मैं? सोच सोच अंत सोच सोची है बाल्म जी, चरणों के साथ जीव अपनी कसाऊं मैं। खटिया के आसपास घूम घूम कहने लगी जाग, प्रभु मेरे तो है कब की जगाऊं मैं। सोचिया कि हजूर दे चरना दे वल्लों चादर चक्का, अपने जीव दे नाल गुरु नानक देव दिया तलियां दी झास करा, चुम्मा तलियां नूं जिस वेले तेल चुम्मागी ते आपे हजूर जाग पैणगे। ते होया कि उन्हें चरना वालों चादर चकी अपनी जीभ दे नाल हजूर दियां तलियां नूं चुम्मण लगी है। ते जिस वेले कदम बोसे जब गुरु के मौला की मस्ती पा गई, खादम हुई खुदी अब अल्लाह की हस्ती पा गई। मैं तू के झगड़े मुक गए, बस तू तू करती तू हुई, पूंजी खुदा के घर की महंगी थी सस्ती पा गई। और होया कि श्री गुरु नानक देव के रूप दे विच निरंकार दे दर्शन हो गया। गज के आखो सतनाम श्री वाहिगुरू। दीवानी हो गई, झल्ली हो गई। और हजूर सच्चे पातशाह ने उस दिन तो लैके बोलना भी बंद कर दिता, खाना पीना भी बंद कर दिता। ना किसी नाल बोलते ने, ना कुछ खाते ने, जिथे बैठे ने बैठे ही रहते ने, जां बाहर जंगलों में फिरते ने। आखिरकार चेहरे के उत्ते कोई रौनक ही नहीं। तो सतगुरु सच्चे पातशाह जी जदों ये हालत देखी मेहता कालू ने, माता तृप्ता जी ने,
ਮਾਤਾ ਤ੍ਰਿਪਤਾ ਜੀ ਕਹਿਣ ਲੱਗੇ ਜੀ ਸਤਾਨਕ ਨੂੰ ਲੋਕ ਦੀਵਾਨਾ ਕਹਿੰਦੇ ਨੇ, ਕੋਈ ਮਸਤਾਨਾ ਕਹਿੰਦਾ ਹੈ ਤਾਂ ਕੋਈ ਬੌਰਾ ਕਹਿੰਦਾ ਹੈ, ਕੋਈ ਆਖੇ ਭੂਤਨਾ ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾ ਨਾ। ਔਰ ਹਜੂਰ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਨੂੰ ਬੌਰਾ ਕਹਿੰਦੇ ਸੀ ਉਹ ਬੌਰਾ ਨਹੀਂ ਸੀ, ਉਹ ਮਸਤਾਨਾ ਨਹੀਂ ਸੀ, ਉਹ ਦੀਵਾਨਾ ਨਹੀਂ ਸੀ, ਉਹਦੇ ਹਿਰਦੇ ਦੇ ਵਿੱਚ ਦੁਖੀਆਂ ਦਾ ਦੁੱਖ ਲੁਕਿਆ ਹੋਇਆ ਸੀ। ਕਹਿਣ ਲੱਗੇ ਚਲੋ ਕਿਸੇ ਵੈਦ ਨੂੰ ਸੱਦ ਕੇ ਲਿਆਉਨੇ ਆ ਤੇ ਨਾਨਕ ਦਾ ਕੋਈ ਇਲਾਜ ਕਰਾਉਨੇ ਆ। ਵੈਦ ਨੂੰ ਸੱਦਿਆ ਗਿਆ, ਵੈਦ ਘਰੇ ਆਇਆ, ਸੋਚੀ ਕਾਲੂ ਪੈ ਗਿਆ, ਨਾਨਕ ਨਾ ਬੋਲੇ, ਕਰਿਓ ਇਲਾਜ ਪ੍ਰੇਮ ਨਾਲ ਗਿਆ ਵੈਦਾਂ ਕੋਲੇ। ਤੇ ਕਹਿੰਦੇ ਨੇ ਵੈਦ ਨੂੰ ਜਾ ਕੇ ਮਾਤਾ ਮਹਿਤਾ ਕਾਲੂ ਜੀ ਕਹਿਣ ਲੱਗੇ ਕਿ ਨਾਨਕ ਬੋਲਦਾ ਨਹੀਂ, ਕੁਝ ਖਾਂਦਾ ਨਹੀਂ, ਕੋਈ ਪੀਂਦਾ ਨਹੀਂ, ਉਹਦਾ ਇਲਾਜ ਕਰੋ। ਵੈਦ ਆਇਆ, ਆ ਕੇ ਆਉਂਦਿਆਂ ਹੀ ਉਹਨੇ ਹਜੂਰ ਦੀ ਨਬਜ਼ ਫੜੀ ਏ। ਜਿਸ ਵੇਲੇ ਨਬਜ਼ ਫੜੀ ਤੇ ਹਜੂਰ ਨੇ ਆਪਣਾ ਹੱਥ ਪਿੱਛੇ ਖਿੱਚ ਲਿਆ। ਕਹਿਣ ਲੱਗੇ ਵੈਦ ਸਾਹਿਬ ਕੀ ਕਰਨ ਲੱਗੇ ਜੇ? ਵੈਦ ਕਹਿਣ ਲੱਗਾ ਨਾਨਕ ਜੀ ਮੈਂ ਤੁਹਾਡੇ ਦੁੱਖ ਨੂੰ ਲੱਭ ਰਿਹਾ ਕਿ ਤੁਹਾਨੂੰ ਕੀ ਦੁੱਖ ਹੈ, ਤੁਸੀਂ ਖਾਂਦੇ ਨਹੀਂ, ਤੁਹਾਨੂੰ ਭੁੱਖ ਨਹੀਂ ਲੱਗਦੀ, ਔਰ ਮੈਂ ਨਬਜ਼ ਦੇਖ ਕੇ ਹੀ ਦੱਸ ਦੇਵਾਂਗਾ। ਪੁਰਾਣੇ ਜ਼ਮਾਨਿਆਂ ਦੇ ਵਿੱਚ ਜਿਹੜੇ ਵੈਦ ਹੋਇਆ ਕਰਦੇ ਸਨ, ਉਦੋਂ ਅੱਜ ਵਾਂਗਰਾ ਡਾਕਟਰ ਨਹੀਂ ਸਨ। ਉਹ ਵੈਦ ਜਿਹੜੇ ਸਨ ਨਬਜ਼ ਵੇਖ ਕੇ ਬਿਮਾਰੀ ਲੱਭ ਦਿਆ ਕਰਦੇ ਸਨ। ਜਿਸ ਵੇਲੇ ਨਬਜ਼ ਨੂੰ ਫੜਿਆ ਤੇ ਹਜੂਰ ਨੇ ਹੱਥ ਪਿੱਛੇ ਖਿੱਚ ਲਿਆ ਤੇ ਹਜੂਰ ਨੂੰ ਮੇਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੂੰ ਵੈਦ ਟਰਾਈ ਕਰਦਾ ਉਹਨਾਂ ਦਾ ਰੋਗ ਲੱਭਣ ਵਾਸਤੇ। ਤੇ ਹਜੂਰ ਕਹਿਣ ਲੱਗੇ ਉਹ ਵੈਦਾ ਭੋਲਿਆ ਮੇਰੀ ਬਾਂਹ ਛੱਡ ਦੇ, ਮੇਰੇ ਰੋਗ ਦਾ ਤੈਨੂੰ ਕੋਈ ਪਤਾ ਨਹੀਂ। ਮੇਰੇ ਹਜੂਰ ਸੱਚੇ ਪਾਤਸ਼ਾਹ ਵੈਦ ਨੂੰ ਕਲੇਸ਼ ਕਿਉਂ ਦੇ ਰਹੇ ਨੇ?
ਪਾਈਏ ਆਪਾਂ ਵਿੱਚ ਖਾ ਖਾ ਮਾਰਦੀ ਲੁਕਾਈਏ ਆਪਾਂ ਵਿੱਚ ਖਾ ਖਾ ਮਾਰਦੀ ਲੁਕਾਈਏ ਕਹਿਣਾ ਸੱਚ ਦੇ ਧਰਮ ਦੀਆਂ ਮੁੰਡ ਤੋਂ ਪੰਡ ਦਮ ਲਾਣੇ ਵੱਢਦੇ ਰੋਗ ਦੀ ਖਬਰ ਤੂੰ ਨਹੀਂ ਜਾਣਦਾ ਪੈਦਾ ਮੇਰੀ ਬਾਂਹ ਛੱਡ ਦੇ ਸਾਡੀ ਹਾਕਮਾਂ ਨੇ ਚੁੱਕੀ ਹੋਈ ਅੱਤ ਹੈ ਸਾਡੀ ਹਾਕਮਾਂ ਨੇ ਚੁੱਕੀ ਹੋਈ ਅੱਤ ਹੈ ਸਾਡੀ ਹਾਕਮਾਂ ਨੇ ਲੱਗੀ ਹੋਈ ਅੱਤ ਹੈ ਸਾਡੀ ਹਾਕਮਾਂ ਨੇ ਚੁੱਕੀ ਹੋਈ ਅੱਤ ਹੈ ਮਾਨ ਸਾਡੀ ਲੈਂਦੀ ਅੱਜ ਪੱਤ ਹੈ ਮਾਨਸਾਂ ਦੀ ਲੈਂਦੀ ਅੱਜ ਪੱਤ ਹੈ ਆਹ ਦੁਖੀਆਂ ਦੇ ਸੀਨੇ ਉੱਤੇ ਚੱਲਦੇ ਕਾਹਦੇ ਨੂੰ ਜਾਨ ਵੱਢਦੇ ਮੇਰੇ ਰੋਗ ਦੀ ਖਬਰ ਤੂੰ ਨਹੀਂ ਜਾਣਦਾ ਮੈਂ ਤਾਂ ਮੇਰੀ ਬਾਂਹ ਛੱਡ ਦੇ ਵੈਦ ਬਲਾਇਆ ਵੈਦਗੀ ਪਗੜ ਢੰਡੋਲੇ ਬਾਹ ਭੋਲਾ ਵੈਦ ਨਾ ਜਾਣਈ ਕਰਕ ਕਲੇਜੈ ਮਾਹੇ ਵੈਦਾ ਵੈਦ ਸੋ ਵੈਦ ਤੋਂ ਪਹਿਲਾ ਰੋਗ ਪਛਾਣ ਐਸਾ दारू ਲੋੜ ਲੋ ਜਿਤ ਵੱਜੈ ਰੋਗਾ ਕਹਾਣ ਜਿਤ दारू ਰੋਗ ਉਠੈ ਤਨ ਸੁਖ ਵਸੇ ਆਏ ਔਰ ਰੋਗ ਗਵਾਹੇ ਆਪਣਾ ਤੋਂ ਨਾਨਕ ਵੈਦ ਸਦਾਏ ਹਜੂਰ ਨੇ ਲਾਜਵਾਬ ਕਰ ਦਿੱਤਾ ਹਜੂਰ ਕਹਿਣ ਲੱਗੇ ਓ ਵੈਦਾ ਮੈਨੂੰ ਉਹ ਦੁੱਖ ਨਹੀਂ ਜਿਹੜੇ ਦੁੱਖ ਨੂੰ ਤੂੰ ਟੋਲਦਾ ਫਿਰਦਾ ਹੈ ਮੈਨੂੰ ਹੋਰ ਕੋਈ ਰੋਗ ਹੈ ਦੁੱਖ ਵਿਛੋੜਾ ਇੱਕ ਦੁੱਖ ਭੂਖ ਇੱਕ ਦੁੱਖ ਸਖਤ ਵਾਰ ਜਮ ਦੂਤ ਇੱਕ ਦੁੱਖ ਰੋਗ ਲੱਗੇ ਤਨ ਧਾਏ ਵੈਦ ਨਾ ਭੋਲੇ दारू ਲਾਏ ਦਰਦ ਹੋਵੇ ਦੁੱਖ ਰਹੇ ਸਰੀਰ ਐਸਾ दारू ਲੱਗੇ ਨਾ ਵੀਰ ਕਸਮ ਸਾਰ ਕੀ ਰਸ ਭੋਗ ਤਾਂ ਨਹੀਂ ਉੱਠ ਖਲੋਏ ਰੋਗ ਮਨ ਅੰਦੇ ਕੋ ਮਿਲੇ ਸਜਾਏ ਵੈਦ ਨਾ ਭੋਲੇ दारू ਲਾਏ ਵੈਦ ਵੀ ਵਾਪਸ ਮੁੜ ਗਿਆ ਕੁਝ ਦਿਨ ਬਤੀਤੇ ਨੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਮਹਿਤਾ ਕਾਲੂ ਜੀ ਕਹਿਣ ਲੱਗੇ ਨਾਨਕਾ ਕੁਝ ਪੜ੍ਹ ਲਿਖ ਜਾਂਦਾ ਤੇ ਚੰਗਾ ਸੀ ਪਰ ਤੂੰ ਕੁਝ ਪੜਿਆ ਨਹੀਂ ਮੈਨੂੰ ਇਸ ਗੱਲ ਦੀ ਬੜੀ ਚਿੰਤਾ ਹੈ ਕਾਲੂ ਆਖਦਾ ਨਾਨਕਾ ਸਮਝ ਆਵੀਂ ਓਏ ਵੇਲਾ ਬੈਠ ਨਾ ਸਮਾਂ ਗੁਜ਼ਾਰਿਆ ਕਰ ਜੇ ਹੋਰ ਕੋਈ ਕੰਮ ਨਹੀਂ ਕਰਨ ਜੋਗਾ ਤੇ ਮੁੰਡਿਆਂ ਨਾਲ ਹੀ ਮੱਝੀਆਂ ਚਾਰਿਆ ਕਰ ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਮੱਝੀਆਂ ਦੇ ਪਾਲੀ ਬਣ ਕੇ ਮੱਝਾਂ ਚਾਰਨ ਵਾਸਤੇ ਬਾਹਰ ਗਏ ਨੇ ਔਰ ਜਾ ਕੇ ਇੱਕ ਵਣ ਦੇ ਥੱਲੇ ਬੈਠ ਗਏ ਨੇ ਬੈਠਿਆਂ ਬੈਠਿਆਂ ਸਮਾਧੀ ਲੱਗ ਗਈ ਏ ਲੰਮੇ ਪੈ ਗਏ ਨੇ ਔਰ ਸ੍ਰੀ ਗੁਰੂ ਨਾਨਕ ਦੇਵ ਜੀ ਜਿਸ ਵੇਲੇ ਲੰਮੇ ਪਏ ਦੁਪਹਿਰਾਂ ਨਿਕਲ ਆਈਆਂ ਇਧਰ ਮੱਝੀਆਂ ਨੇ ਸਾਰੇ ਦਾ ਸਾਰਾ ਖੇਤ ਚਰ ਲਿਆ ਤੇ ਕਹਿੰਦੇ ਨੇ ਜਿਸ ਵੇਲੇ ਪਰਛਾਵੇਂ ਢਲੇ ਸੂਰਜ ਵੀ ਸਿਖਰਾਂ ਤੇ ਹੋ ਗਿਆ ਉਹਨੇ ਵੀ ਹਜੂਰ ਦੇ ਦਰਸ਼ਨ ਕਰਨੇ ਚਾਹੇ ਔਰ ਨੂਰੀ ਹਜੂਰ ਦੇ ਉੱਤੇ ਕਿਰਨਾਂ ਦਾ ਚਾਨਣ ਕੀਤਾ ਤਾਂ ਤਿੱਖੀਆਂ ਤਿੱਖੀਆਂ ਕਿਰਨਾਂ ਪਾਈਆਂ ਚੰਨ ਮੁਖੜੇ ਤੇ ਸਿਆਣੇ ਕਹਿੰਦੇ ਨੇ ਰੱਥ ਰੋਕ ਕੇ ਤੇ ਸੂਰਜ ਖਲੋ ਗਿਆ ਉਹਨੂੰ ਮਾਹੀ ਦਾ ਦੀਦਾਰ ਜਦੋਂ ਹੋ ਗਿਆ
सूरज भी सोचन लगा कि मैं भी उस प्रीतम दे दर्शन दीदारे कर लवां। आखिरकार होया कि एक छजनी वाला सप और शेषनाग, उन्हें भी सोचा मैं भी हजूर दे दर्शन कर लवां, किते हजूर दे मुखड़े ते धुप ना लग जावे। उन्हें अपना फन खिलारिया हजूर दी आखियां ते हजूर दे चेहरे दे उत्ते छां कर दी। इधरों राय बलार फिरदा फिरदा घोड़े ते सवार होके अपनिया फसलों वल निगाह मारन वास्ते आया। जिस वेले देखदा है कि नाग सुता पिया, एक बड़ा जहरीला नाग, बहुत भारा नाग, जे किते फराटा ही मार दवे तो जग्गा नूं अग ला दिंदा है। और श्री गुरु नानक देव जी के मुखड़े दे उत्ते फन खिलार के बैठा है ते उसने राय बलार ने जिस वेले तकिया, हत्थे विचों एक चुणमा जिहा तीर कढ़िया, निशाना लैके जिस वेले शेषनाग दे मारन लगा ते शेषनाग शाऊ माऊ हो गया। हैरान हो गया राय बलार। शहर कहता भी काले नाग तो राय बलार पुछे, सारे जग विच धुम्मिया कहर तेरा। वो हर एक आदमी तुद नूं बुरा आखे, कदे मंगदा नहीं दिल खैर तेरा। चुलियां नाल पिलाउण जो दुध तैनू, उन्हां नाल भी सुणीदा वैर तेरा। पर सच दस दिल मोम क्यों हो गया, किधर यारिया गया यार तेरा। खेती हरी भरी की होर अनेका कौतक कीते। एक दिन मेहता कालू जी कहन लगे, नानक कोई काम कर, हाली दा काम कर ला, अपनी जमीन बथेरी है। महाराज कहन लगे, हुक्म फरमाओ पिताजी की काम करा। कहन लगे करसानी दा काम कर ला। हजूर ने सोठ राग दे विच पिता कालू जी नूं जवाब दिता, मन हाली करसानी करनी, शर्म पानी तन खेत, ना भी संतोख सुहागा रख गरीबी वेश। भाओ कर्म कर जमसी से कर भागत देख बाबा, माया साथ ना होए। इन माया जग मोया वरला बूझे कोई रहाओ, हान हट कर आर जा। सतनाम कर वथ सुरत सोच कर भांड साल, तिसवे तिसनू रख। वनदारा सो वंज कर लै लाहा मन हस, सुन साध सौदागरी सत घोड़े ला चल। खर्च मन चंगियाइयां मत मन जाने कल, निरंकार के देश जाए ता सुख लहे महल। लाए चित कर चाकरी मन नाम कर कम, बन बदिया कर धामनी ताको आखे तन नानक वेखै। नदर कर चढ़े चवगन वन। हुक्म करो पिताजी केड़ा काम नफे वाला वो करिए। कह लगे आला फड़ 20 रुपए ते खरा जिहा सौदा करके आ, कोई चंगा व्यापार करके आ, जिहदे विच आपां नूं चंगा नफा होवे। बाले ने 20 रुपए लै ने ते श्री गुरु नानक देव जी नाल तुर पए ने। कहते ने बाला जट नानक बाले नाल तुरिया, कट्ठा हो गया जुट व्यापारियां दा। पल्ले 20 रुपइयां दी रास बद्धी, घरों तुरिया पुत्र हजारियां दा। मां ने दही खवाया ते मत दिती, प्यो ने दसिया ढंग विहारियां दा। और लोकां आखिया चलिया व्यापार करना, देखो बिगड़िया शोर पटवारियां दा। श्री गुरु नानक देव जी चूड़ खाने गए ने, जदे बाहर गए ने, अजे एक साधुआं दी मंडली बैठी है, भजन हो रहा है।
ਸਾਧ ਵਾਦਰਾ ਨੇ ਤੇ ਸਤਿਗੁਰੂ ਕਹਿਣ ਲੱਗੇ ਬਾਲਿਆ ਇਹ ਦੁਨੀਆਦਾਰੀ ਦੇ ਕੰਮ ਤਾਂ ਮੁੱਕਣੇ ਨੇ ਤੇ ਕੰਮ ਹੁੰਦੇ ਹੀ ਰਹਿਣੇ ਆ ਘੜੀ ਬੈਠੀਏ ਕੀਰਤਨ ਸੁਣੀਏ ਭਜਨ ਕਰੀਏ ਇਹਨਾਂ ਸਾਧੂਆਂ ਦੀ ਸੇਵਾ ਕਰੀਏ। ਭਜਨ ਦੀ ਸਮਾਪਤੀ ਹੋਈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਸਾਧੂਆਂ ਨੂੰ ਪੁੱਛਿਆ ਕਿ ਸੰਤੋ ਮਹਾਂਪੁਰਸ਼ੋ ਸਾਨੂੰ ਵੀ ਕੋਈ ਸੇਵਾ ਦਾ ਮੌਕਾ ਦਿਓ। ਉਹਨਾਂ ਦਾ ਜਿਹੜਾ ਮਹੰਤ ਸੀ ਵੱਡਾ ਉਹ ਕਹਿਣ ਲੱਗਾ ਬਾਲਕੇ ਕਈ ਦਿਨ ਹੋ ਗਏ ਨੇ ਅਸਾਂ ਕੁਝ ਖਾਧਾ ਨਹੀਂ, ਮੰਗਣ ਜਾਣ ਦੀ ਸਾਡੀ ਆਦਤ ਨਹੀਂ, ਔਰ ਹੋ ਸਕਦਾ ਤੇ ਸਾਨੂੰ ਭੋਜਨ ਛਕਾਓ। ਉਸੇ ਵੇਲੇ 20 ਰੁਪਈਆਂ ਦੀ ਰਸਤ ਲਿਆ ਕੇ ਸਾਧੂਆਂ ਨੂੰ ਖਿਲਾ ਦਿੱਤੀ। ਤੇ ਜਿਸ ਵੇਲੇ ਘਰੇ ਆਏ ਨੇ ਪਿਤਾ ਜੀ ਨੂੰ ਪਤਾ ਲੱਗਾ, ਗੁੱਸੇ ਵਿੱਚ ਆ ਕੇ ਹਜੂਰ ਦੇ ਸੋਹਣੇ ਮੁਖ ਦੇ ਉੱਤੇ ਚਪੇੜ ਮਾਰੀ। ਇੰਨੇ ਚਿਰ ਨੂੰ ਭੈਣ ਨਾਨਕੀ ਜਾ ਭੱਜੀਏ, ਪਿਤਾ ਜੀ ਦੀ ਬਾਹ ਫੜੀਏ, ਪਿਆਰ ਦਾ ਵਾਸਤਾ ਪਾਇਆ, ਕਿਹਾ ਨਾਨਕੀ ਹੋਸ਼ ਕਰ ਪਿਤਾ ਪਿਆਰੇ, ਵਾਹ ਵਾਹ ਕਿਹੜੀ ਗੱਲ ਤੇ ਕਹਿਰ ਗੁਜ਼ਾਰ ਦੇ ਤੁਸਾਂ ਜਰਾ ਨਾ ਹੀਰੇ ਦੀ ਪਰਖ ਕੀਤੀ, ਭਾ ਕੌਡੀਆਂ ਦੇ ਜਾਂਦੇ ਹਾਰ ਦੇ ਜੇ, ਪੁੱਤਰ ਜਾਣ ਨਾ ਇਸ ਨੂੰ ਦੇ ਮੱਤੀ, ਇਹ ਤੇ ਰੂਪ ਸੱਚੇ ਕਰਤਾਰ ਦੇ ਨੇ, ਇਹਦੇ ਚਰਨਾਂ ਦੀ ਸਦਾ ਹੋ ਰਹੂ ਉਦਾਸੀ ਜਿਹੜੀ ਮਾਇਆ ਤੋਂ ਨਾਨਕ ਨੂੰ ਮਾਰ ਦੇ। ਇਧਰ ਰਾਏ ਬਲਾਰ ਨੇ ਵੀ ਗੱਲ ਸੁਣੀ ਹੈ ਔਰ ਉਹਨੂੰ ਵੀ ਬੜਾ ਹਰਕ ਹੋਇਆ। ਉਹਨੇ ਮੈਂ ਤਾਂ ਕਾਲੂ ਜੀ ਨੂੰ ਸੱਦਿਆ, ਉਹ ਕਹਿੰਦਾ ਆਇਆ ਨਹੀਂ ਨਾਨਕ ਦਾ ਭੇਦ ਤੈਨੂੰ ਜਿਹੜਾ ਪਾਂਧਿਆ ਤਾਈਂ ਪੜਾਉਂਦਾ ਏ, ਇੱਕ ਪੁੱਤ ਤੇਰਾ ਤੇ ਦੂਜਾ ਰੂਪ ਰੱਬੀ, ਜਿੱਧਰ ਜਾਮਦਾ ਠੰਡ ਵਰਤਾਵਦਾ ਏ, ਕੁੱਲ ਏਸ਼ੀਆ ਨੂੰ ਇਸਨੇ ਰਜਕ ਦੇਣਾ ਤੇ ਅੱਜ ਮਾਰ 20 ਰੁਪਈਆਂ ਤੋਂ ਖਾਂਦਾ ਏ। ਆ ਲੈ ਮੈਤਿਆ 20 ਦੇ 30 ਲੈ ਲਾ, ਮੁੜ ਕੇ ਮਾਰੀ ਨਾ ਰੱਬ ਦੇ ਰੂਪ ਤਾਈਂ, ਕੁੱਲ ਏਸ਼ੀਆ ਨੂੰ ਇਸਨੇ ਰਜਕ ਦੇਣਾ ਮੰਦਾ ਕਹੀ ਨਾ ਇਸ ਸਰੂਪ ਤਾਈਂ। ਇਤਨੀਆਂ ਬੇਨਤੀਆਂ ਪ੍ਰਵਾਨ ਕਰ ਰਹੀਆਂ। ਗੁਰੂ ਘਰ ਦੇ ਵਜ਼ੀਰ ਸਾਹਿਬ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਿਆਰ ਦੇ ਨਾਲ ਸਾਰੇ ਹੀ ਫਤਿਹ ਬੁਲਾਓ। ਢਾਡੀ ਹੱਥਾ ਗਿਆਨੀ ਮੋਹਨ ਸਿੰਘ ਖਿਆਲੀ, ਸਾਥੀ ਭਾਈ ਦਰਨੈਲ ਸਿੰਘ, ਭਾਈ ਅਜੀਤ ਸਿੰਘ, ਭਾਈ ਨਿਰਮਲ ਸਿੰਘ ਜੀ। ਫਿਰ ਕਿਤੇ ਸਮਾਂ ਮਿਲਿਆ ਇਸੇ ਤਰ੍ਹਾਂ ਫਿਰ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਾਂਗੇ। ਪਿਆਰ ਦੇ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Waheguru Ji Ka Khalsa, Waheguru Ji Ka Fateh. Thank you very much for inviting me today to participate in your celebrations for the 550th anniversary of Guru Nanak Dev Ji. There are many large-scale events across the country and across the West Midlands, and it's always good to come to and be involved with our Sikh community, especially at this very poignant time that you are celebrating the 550th anniversary. So the role of the Police and Crime Commissioner is, the Police and Crime Commissioner is actually an elected representative, so that's David Jameson, and he has appointed a number of people to help him in his role, one of which is myself. So our role is to oversee the policing, so we ensure that the police do their jobs right, but we also set out the priorities. And part of that is to go out and speak to communities to understand what the priorities are for the police and what we should be making sure the police do. And also to engage with our communities across the West Midlands so that we can understand what impact the police are having. We are dealing with a number of issues recently, I'm sure you're aware of, from gun crime to knife crime and violence. But also very good that the Police and Crime Commissioner can also look at wider issues as well, not just policing. So we're investing in a violence reduction unit to try and reduce the causes of violence, not just violence itself. But when I was reading about the Sikhism and the Sikh religion, what's apparent to me is that not only does the religion and Guru Nanak strives to create a more equal society, but encourages everybody to have a honest work ethos.
the key principles of contemplation of God, work with honesty, and support the community, which is seva, which is a very important part of the process. And that links very much in policing as well. And I'm really pleased that we have a number of Sikh police officers in West Midlands Police, because they see the whole ethos of seva and in a wider sense. And our Sikh police officers do that very interestingly. And what was when I was doing some research, or got my office to do some research about what Guru Nanak was saying, one quote, I mean, he's given many quotes, and which is really great. But one of the quotes that really struck out to me was this, when Guru Nanak Dev Ji said, "Through selfless service, internal peace is obtained." And that is the great ethos of the Sikh community. And I was very pleased that the first thing I got when I came in was the langar, which is really good. So that's part of the service and part of the ethos of inclusivity. So thank you very much for that as well. And I wish you all a great anniversary and best wishes for the 550th anniversary, and hope you enjoy the rest of the day. Thank you very much. सत्कार गुरु की साजी नवाजी, गुरु रूप प्यारी साध संगत जी, वाहिगुरु जी का खालसा, वाहिगुरु जी की फतेह। अमृत वेले तो कीर्तन दरबार सजे हुए हैं। साडे के टीवी तो ये सारा प्रोग्राम जिहड़ा है ये सीडी बन रही है, जो सतगुर पातशाह जी की अपार कृपा दे नाल ये जिन्ने भी चैनल हैं, जिन्ना भी मीडिया है, ये राही गुरु नानक का मैसेज जिहड़ा है देना बड़ा सौखा हो गया है। इन्हां दा बहुत बहुत धन्यवाद। जिन्नी भी इन्हां दी हैल्प हो सके सानू करनी चाहिए है, क्योंकि गुरु नानक का मैसेज पूरे संसार दे विच असी तां ही पहुँचा सकते हैं जदों साडा ये गुरु नानक की बाणी, गुरुआं की बाणी, भगतां की बाणी, फरीद साहब की बाणी, जिन्हां भी भगतां ने उस अल्लाह नूं, परमात्मा नूं अनेकां नामां दे नाल, असंख्यां नामां दे नाल बुलाया है, जो अमृत वेले तो ये कीर्तन दरबार दीयां हाज़रियां भर रहे हैं अते बैठ के अपना ये जीवन सफला कर रहे हैं। सारिਆਂ ਦੇ ਅੱਗੇ जिस तरह बार बार बेनती की जा रही है, दास वालों भी बेनती है कि जिन्हों ने थले ये अमोलक घड़ियाँ ये दोबारा सानू 550 साल जीवन में दोबारा ये समा नहीं मिलना, क्योंकि दास का तो समा 600 साल फिर नहीं आना जीवन में, ये मैनू पक्का पता है। बाकी इस समय में भी असी अगर गवा दिता, क्योंकि इत्थों असी सिक्ख्या लैके जानी। दास ने अज कीर्तन करना सी, कीर्तनिया ने इतिहास असी काफ़ी समय तो जो 80 ईयर तक पिछे असी जाइए, जो साडा जीवन है 80-90 साल की साड़ी जिम्मेवारी बनती सी। उस तो पहला 460 साल 470 साल हो गए। वो जो उस भेद नूं, उस नाम नूं जिस तरह सैकटरी साहब ने दसिया भी शब्द के नाल तुहानूं जोड़नगे, शब्द के नाल ही जोड़न का यतन गुरु महाराज जी की कृपा के नाल करन लगे हाँ। उन्हां ढाडियां दा, कीर्तनियां दा, बच्चों का, संगतां दा, जो गुरमुख प्यारे कमिश्नर साहब आए ने, इन्हां दा सारिਆਂ ਦਾ ਧੰਨਵਾਦ है। गुरु ग्रंथ साहब दे विच गुरु नानक दी जिहड़ा साझा संदेश है, जो पाकिस्तान की धरती, अरब कंट्रियां दे विच सब तो ज़्यादा उन्होंने गुरु नानक, क्योंकि साझे पीर सन सारिਆਂ दे, ते इस तरह उन्होंने बाणी ने पंजवें स्वरूप दे विच गुरु ग्रंथ साहब दे विच फरीद साहब की बाणी, भगत सदना जी अते होर बहुत सारे सूफी फकीरां की बाणी है। ते जात पात तो उपर उठ के इस बाणी दे विच छोटे तो छोटे और वड्डे तो वड्डे हर एक जो अल्लाह दा संदेशा सी, परमात्मा, हरि, अल्लाह, वाहिगुरु, गॉड, ये 8 धर्म जिहड़े साडे हुण तक जिहड़े संसार दे विच हुण अनेकां ही धर्म हैं, पर सब तो पहला जिहड़ा सनातन धर्म है, करीबन 6
1000 ईयर हो गए, 6000 साल पुराना। यहूदी धर्म 45 ईयर 400 4,500 साल पुराना। ਅਤੇ ਇਸੇ ਤਰ੍ਹਾਂ ਪਾਰਸੀ ਧਰਮ ਹੈ, ਉਸ ਤੋਂ ਥੋੜ੍ਹਾ ਪਿੱਛੇ ਆ ਜਾਈਏ ਫਿਰ ਬੌਧ ਅਤੇ ਜੈਨ ਧਰਮ ਹੈ ਜੋ 3000 ਈਅਰ ਓਲਡ ਹੈ। ਉਸ ਤੋਂ ਬਾਅਦ ਈਸਾਈ ਧਰਮ ਹੈ ਜੋ ਹੁਣ ਅਸੀਂ ਉਸ ਡੇਟ ਨੂੰ, ਉਸ ਤਰੀਕ ਨੂੰ ਮੰਨਦੇ ਹਾਂ 2019, ਜੋ ਇਹ ਸਮਾਂ ਚੱਲ ਰਿਹਾ ਹੈ, ਇਹ ਈਸਾ ਦੇ ਜਨਮ ਦਿਨ ਤੋਂ ਲਿਆ ਹੈ। ਈਸਾਈ ਧਰਮ ਜਿਸ ਨੂੰ ਅਸੀਂ ਇਸ ਸਮੇਂ ਦੇ ਵਿੱਚ ਪੂਰੇ ਸੰਸਾਰ ਵਿੱਚ ਦੇਖ ਰਹੇ ਹਾਂ, ਜੋ ਸਮਾਂ ਹੈ, ਜੋ ਇੰਗਲਿਸ਼ ਦੇ ਵਿੱਚ ਜੋ ਸਮਾਂ 2019 ਜੋ ਚੱਲ ਰਿਹਾ ਹੈ, ਇਹ ਈਸਾ ਦੇ ਪਾਓ ਕਿ ਇਸ ਧਰਮ ਨੂੰ 2019 ਈਅਰ ਹੋ ਗਏ। ਉਸ ਤੋਂ ਬਾਅਦ ਇਸਲਾਮ ਧਰਮ ਹੈ, ਉਸ ਤੋਂ ਪਹਿਲਾਂ ਬਿਫੋਰ 1500 ਸਾਲ ਦੇ ਕਰੀਬ ਇਸ ਧਰਮ ਨੂੰ ਹੋ ਗਿਆ, ਕਿਉਂਕਿ ਪੂਰੀ ਡਿਟੇਲ ਜਿਹੜੀ ਹੈ ਇੰਨੇ ਸਮੇਂ ਵਿੱਚ ਦਿੱਤੀ ਜਾ ਨਹੀਂ ਸਕਦੀ। ਸੋ ਇਹ ਮੈਸੇਜ ਹੈ। ਉਸ ਤੋਂ ਬਾਅਦ ਜਿਹੜਾ ਲੇਟੈਸਟ ਧਰਮ ਹੈ 550 ਸਾਲ ਅਤੇ ਅੱਜ 2 ਦਿਨ 3-4 ਦਿਨ ਉੱਤੇ ਹੋ ਗਏ। 1469 1069 ਦੇ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਪਾਕਿਸਤਾਨ ਦੇ ਵਿੱਚ ਰਾਏ ਭੋਏ ਦੀ ਤਲਵੰਡੀ ਵਿਖੇ ਉਹਨਾਂ ਦਾ ਪ੍ਰਕਾਸ਼ ਹੋਇਆ ਔਰ ਉਹਨਾਂ ਨੇ ਜੋ ਮੈਸੇਜ ਦਿੱਤਾ ਅੱਲਾ ਦਾ, परमात्मा ਦਾ, अवल अल्लाह नूर उपाया कुदरत के सब बंदे एक नूर ते सब जग उपजया कौन भले को मंदे। ये जो प्रकाश नूर है ये परमात्मा का जड़ा असली रूप है, उसका कोई जात पात नहीं है, कोई रूप रंग नहीं है, तो असंख्या ही उसके नाम हैं परमात्मा के। जो एक प्रकाश रूप जिसनों असी नूर कहते हाँ, सारा संसार, सारी दुनिया, खंड ब्रह्मंड इस सुन दे विच जो ये खाली जिसनों स्पेस कहते हैं असी, ये करोड़ा ही सूरज चंद्रमा धरतियाँ आकाश सुन दे विच, जिहदे थल्ले भी कुछ नहीं है, ऊपर भी कुछ नहीं है, दाएं बाएं भी कुछ नहीं, और ये सारा कुछ किस तरह खड़ा है इस स्पेस दे विच। सत श्री अकाल। ये गुरु नानक देव जी ने इस भेद नूं खोलिया, क्योंकि जदों का ये धर्म चलिया है उस तो पहला भी ये जदों हिंदू धर्म तो भी लैके चलीए, जो आप जी नूं दस्सिया पई मूल रूप दे विच 8 धर्म हैं ते होर असंख्य होर हज़ारां ही हुण धर्म बन चुके हैं, पर असल दे विच पुरातन धर्म दे विच सब तो लेटेस्ट ये सिख धर्म जो 550 साल होया, जो कलगीधर पातशाह जी ने जो ये सिख जड़ा पैदा किया है 10वें जामे गुरु नानक ने पैदा किया। इस तो पहले हिंदू और मुस्लिम इन्हां दे विच गुरु नानक देव जी ने समा जड़ा सिख बनया। सिख का मतलब है लर्न करना, उहदी सिक्ख्या नूं जो कुरान दे विच, गीता दे विच, बाइबल दे विच, गुरु ग्रंथ साहिब दे विच जो मैसेज है, उस मैसेज दे नाल गुरु नानक देव पातशाह जी ने वो नाम जिहदे नाल ये सब कुछ खड़ा है, सुन दे विच स्पेस दे विच जो खड़ा है, वो सारा खंड ब्रह्मंड जिहड़े खड़े हैं उस नाम नूं दस्सिया, जो उस परमात्मा प्रकाश वो जड़ा नूर है, उहदे विचों एक आवाज़ है साउंड जिसनूं बिग बैंग कहते हैं। उहदे विचों जदों आवाज़ होई परमात्मा एक तो अनेक होया, उसका नाम असी किसी ने हरी रखिया, किसी ने अल्लाह रखिया, किसी ने वाहिगुरू रखिया, गॉड रखिया। तो महाराज जी ने चारों जड़े उस समय के धर्म सन, हिंदू, मुस्लिम, सिख, ईसाई, इन्हां चारां वर्णां नूं एको ही परमात्मा का, अकाल पुरख का, अल्लाह का संदेश दिता, क्योंकि उसका कोई आकार नहीं। उन्होंने दस्सिया जेड़े तुसीं नाम लेंदे हो परमात्मा का कोई शरीर नहीं है, वो एक ऐसी शक्ति है, वो आवाज़ के नाल इस धरती तो वड्डियां वड्डियां धरतियां इस सुन दे विच खड़ियां, स्पेस विच खड़ियां। जिस तरह साडे नाल दियां 7 धरतियां हैं, जिसनूं असीं मंडे, ट्यूसडे, वैडनसडे कहते हैं, तो हिंदी पंजाबी विच उसनूं मंगल ग्रह, बुध ग्रह, बृहस्पति ग्रह कहते हैं। इस तरह इस तो भी
1000 400 500 इस धरती तो वड्डियां वड्डियां धरतियां जड़ियां इस सुन विच खड़ियां हन ते उन्हां दा कोई स्पेस नहीं, कोई पिलर नहीं, कोई सपोर्ट नहीं है। वो केवल की है उस अल्लाह दा, परमात्मा दा, जो उसकी आवाज़ है जिसनूं असीं नाम कहते हैं। गुरबाणी विच नाम और शब्द दो चीज़ां दसियां, जिस तरह सैकटरी साहब ने आपनूं दसिया कि शब्द दे नाल हुण आप जी नूं ज्ञानी जी जोड़नगे। ये शब्द दे नाल, उस शब्द दे नाल ये धरतियां खड़ियां जुड़ियां होईयां, उसकी एक दृष्टि दे विच परलो हो जाती है, ਉਹਦੇ हुक्म विच ही सारा कुछ चल रहा है। सो ये मैसेज जिहड़ा संसार दे विच गुरु नानक देव जी ने जो छुप गया सी, त्रेता द्वापर, ये 4 युग बीत गए। त्रेते दे विच पहले सतयुग जिसनूं दस्सिया जांदा, सब तो पहला सतयुग, त्रेता द्वापर ते फिर हुण कलयुग दे इस समय दे विच धन गुरु नानक देव जी कलयुग दे अवतार बन के सर्व कला समर्थ बन के आए। उन्हां दा मैसेज केवल ये सी कि तुसी आकार दे नाल जुड़ गए। आकार तो पाओ कि कोई वृक्ष दी, दरख्तां दी पूजा कर रहा है, ट्री दी पूजा कर रहा है, कोई फायर दी पूजा कर रहा है, कोई पानी दी पूजा कर रहा है, कोई स्नैक दी पूजा कर रहा, सप दी पूजा कर रहा। तो उन्होंने ये मैसेज दिता है कि संसार दे विच सब तो उत्तम ये मनुखा जन्म जिहड़ा तुहानूं मिलिया है, सानूं मिलिया है, हर एक नूं मिलिया है, ये 48 लाख जूनियां जड़ियां दसियां हन, 84 लाख 84 लाख 42 लाख जमीन, ये जड़ा पानी दे विच ये जी जंत रहिंदा है जिसनूं पताल कहंदे। ते इस धरती ते 21,000 ये जूना हैं जिहदे विच लायन, एलीफेंट, कीड़े तो लैके हाथी तक ये सारे जिस विच असी भी आते हैं। एक स्पेस के उत्ते उपर पंछी जिस तरह उड़ते हैं, ये 21,000 उत्ते रहिंदे हैं। ये 3 जगह के उत्ते ये 4 तरह के जीव रहिंदे हैं, अंडज, जेरज, सेतज, उत्तपुज। उत्तपुज कहंदे जो अपने आप तो ये दरखत या ये अंड कहंदे हैं, एग जिसनूं असीं कहंदे हां, उहदे विचों जी पैदा होंदे ने। जेर कहंदे, जेर दे विचों जिस तरह गर्भ दे विचों माता दे बच्चा पैदा होंदा है। अंडज, जेरज, सेतज, सेतज कहंदे ने जिहड़ा पसीना साडा आंदा है, मैल हुंदी है, जिहड़े जिसनूं असीं वाशिंग लिक्विड दे नाल हाथ साफ जिद्दां करदे हैं, इहदे विच अपने आप एक किरम पैदा हो जांदे ते जिहदे उत्ते लिखिया हुंदा भी 99% ये फिनिश हो जांदे। ये पसीने दे विचों साडे हुंदे ने। ते उत्तपुज कहंदे ने धरती ते जिहड़ा वनस्पति है, दरखत हन, ट्री हन, ये उत्तपुज दे विचों ये जी पैदा हुंदे। इन्हां दे अंदर भी जी है। ये 4 खानियां हन ते जल थल मैयल कहता, ये धरती, धरती तो उपर ते थल्ले पताल लोक दे विच, पानी दे विच, सी दे विच, समुंदर दे विच जिहड़े 42,000 जिसनूं 84 लाख दे विचों अद्धी दुनिया जिहड़ी पानी दे विच रहिंदी। ये सारियां दा जिहड़ा मूल है ये कित्थों बनया है, सारा उस नूर तो उपजिया। तुसी भी परमात्मा दे, अल्लाह दे नूर हो। तुहाडे अंदर उन्हां दा DNA एक छोटा जिहा आत्मा जिसनूं सौल कहंदे, वो तुहाडे अंदर भी है। तो सतगुरु पातशाह जी कहंदे ने सारे जिन्ने घट कहंदे इस हिरदा हार्ड ये अंदर वो परमात्मा कहंदा मैं भी तुहाडे अंदर रहिंदा, मैं ही देखदा, मैं ही बोलदा, मैं ही सुनदा। कखता बखता सुनता सोई बाणी का फरमान है। देख भी वही रहा, बोल भी वही रहा, तो सुन भी वही रहा। तो सानू एक साधन, एक असी एक कार हाँ, एक हॉर्स घोड़ा हाँ, ये सानू एक शरीर जड़ा मिलिया परमात्मा नू मिलन वास्ते। एक जिस तरह सानू काम ते जाना हुंदा है, अपनी जॉब ते जाना हुंदा है, सानू एक मोटर कार चाहिए है। इस तरह असी परमात्मा नू मिलन वास्ते ये सानू एक रस्ता तय करने वास्ते सानू ये शरीर मिलिया, जिहदे विच असी कोई 100 साल वास्ते आया है, कोई 50 साल वास्ते, कोई 70 साल। अगर साड़ी उम्र 100 साल की है, 100 साल की उम्र 100 ईयर ओल्ड अगर कोई बंदा है, तो उसके जोड़े श्वास हैं
ਉਹ 1 ਅਰਬ 100 ਕਰੋੜ ਸਵਾਸ ਜਿਹੜਾ ਉਹ ਲੈਂਦਾ ਹੈ 1 ਈਅਰ ਦੇ ਵਿੱਚ 1 ਕਰੋੜ ਸਵਾਸ, ਔਰ 1 ਘੰਟੇ ਦੇ ਵਿੱਚ 1 ਆਵਰ ਦੇ ਵਿੱਚ 1000 ਸਵਾਸ ਅਸੀਂ ਲੈਂਦੇ। ਸੋ ਇਸ ਤਰ੍ਹਾਂ ਅਸੀਂ 24,000 ਸਵਾਸ ਜਿਹੜੇ ਆਪਣੇ ਜੀਵਨ ਦੇ ਡੇਲੀ ਆਪਣੇ ਸਾਡੇ ਜਿਹੜੇ ਬੇਕਾਰ ਚਲੇ ਜਾਂਦੇ। ਜਿਸ ਤਰ੍ਹਾਂ ਗੁਰਮੁਖਾਂ ਨੇ ਹੁਣੇ ਦੱਸਿਆ ਸੀ, ਤੇ ਬਹੁਤ ਬੰਦਿਆਂ ਦੇ ਹੱਥ ਖੜੇ ਹੋਏ। ਹੱਥ ਖੜਾ ਕਰਨਾ ਬਹੁਤ ਸੌਖਾ, ਪਰ ਦਾਸ ਨੂੰ 5 ਸਾਲ ਤੋਂ ਵੀ ਜ਼ਿਆਦਾ ਹੋ ਗਿਆ ਸਿੱਖਿਆ ਲਈ ਪਰਮਾਤਮਾ ਦੀ। ਤੇ ਮਹਾਰਾਜ ਕਹਿੰਦੇ ਵੀ ਇਸ ਰਸਤੇ 'ਤੇ ਚੱਲਣ ਵਾਲੇ ਬਹੁਤ ਘੱਟ ਹਨ। ਤੇ ਜਦੋਂ ਅਸੀਂ ਪੁੰਨ ਦਾਨ ਕਰਨਾ ਹੋਵੇ ਜਾਂ ਕੋਈ ਐਸੀ ਗੱਲ ਹੋਵੇ ਭਈ ਤੁਸੀਂ ਗੁਰਮੁਖ ਬਣਨਾ ਹੈ ਕਿ ਮਨਮੁਖ ਬਣਨਾ ਹੈ, ਤੇ ਅਸੀਂ ਕਹਿ ਦਿੰਦੇ ਹਾਂ ਗੁਰਮੁਖ ਬਣਨਾ। ਤੇ ਗੁਰਮੁਖ ਬਣਨਾ ਜਿਹੜਾ ਹੈ ਕਹਿਣਾ ਔਰ ਬਣਨ ਵਿੱਚ ਬੜਾ ਫਰਕ ਹੈ। ਜਿਸ ਤਰ੍ਹਾਂ ਹੁਣ ਸਵੇਰੇ ਸਿਰਫ 3 ਜਾਂ 4 5 ਜਣੇ ਆਉਂਦੇ, 5 ਤੋਂ 6। 5 ਸਾਲ ਤੋਂ ਅਸੀਂ ਬੇਨਤੀ ਕਰਦੇ ਆ ਰਹੇ ਹਾਂ ਕਿ ਵੈਡਨਸਡੇ ਨੂੰ ਜੋ ਇਸ ਸਮੇਂ ਦੀ ਮੌਜੂਦਾ ਕਮੇਟੀ ਹੈ ਉਹ ਵੀ ਇਹਦੇ ਵਿੱਚ ਭਾਗ ਲੈਂਦੇ ਹਨ। ਸ਼ਾਮ ਨੂੰ 7 ਤੋਂ 9, 7 to 9 ਇਵਨਿੰਗ ਟਾਈਮ, ਔਰ ਫਰਾਈਡੇ ਵੀ 6 to 8, 6 ਤੋਂ ਲੈ ਕੇ 10 ਵਜੇ ਤੱਕ। ਇਹ ਗੁਰਮੁਖ ਜਨ 10 ਹੋਣ, 15 ਹੋਣ, 20 ਹੋਣ, 1 ਹੋਏ, 2 ਹੋਏ, ਤੇ ਬੱਚੇ ਵੀ ਹੁਣ ਚੱਲਣ ਲੱਗ ਪਏ ਹਨ ਥੋੜ੍ਹੇ ਥੋੜ੍ਹੇ। ਆਪ ਜੀ ਨੇ ਦੇਖਿਆ ਦਾਸ ਕੋਲ ਕੱਲ੍ਹ 15-20 ਬੱਚੇ ਰੂਮ ਵਿੱਚ ਆਏ ਭਈ ਅਸੀਂ ਵੀ ਇਹ ਨਾਮ ਵਾਹਿਗੁਰੂ ਸਿਮਰਨ ਕਰਨਾ ਚਾਹੁੰਦੇ। ਪਰ ਅਸੀਂ ਤੇ ਇਹ 70 ਸਾਲ ਦੀ ਸਾਡੀ ਜਿਹੜੀ 80 ਸਾਲ ਦੀ ਜ਼ਿੰਮੇਵਾਰੀ ਹੈ, ਇਸ ਤੋਂ ਪਹਿਲਾਂ ਜਿਹੜਾ ਸਮਾਂ 550 ਸਾਲ ਹੋ ਗਿਆ ਉਹਦੇ ਵਿੱਚ ਇਹ ਨਾਮ ਪ੍ਰਗਟ ਨਹੀਂ ਹੋਇਆ। ਔਰ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਸਮੇਂ ਵਿੱਚ 60 ਸਾਲ 70 ਸਾਲ 100 ਸਾਲ ਉਮਰ ਗੁਜ਼ਾਰੀ ਹੈ, ਉਹ ਨਾਮ ਦਾ ਭੇਦ ਲੈ ਕੇ ਉਹ ਅੱਲਾ ਵਿੱਚ ਸਮਾ ਗਏ ਹਨ, ਪਰਮਾਤਮਾ ਵਿੱਚ ਸਮਾ ਗਏ ਹਨ। ਉਸ ਤੋਂ ਬਾਅਦ 300 ਈਅਰ ਹੋ ਗਏ, ਉਹ ਨਾਮ ਦਾ ਭੇਦ ਕਿਸੇ ਨੇ ਨਹੀਂ ਦਿੱਤਾ, ਕਿਸੇ ਬਾਬੇ ਨੇ ਨਹੀਂ ਦਿੱਤਾ, ਕਿਸੇ ਗੁਰਮੁਖ ਨੇ ਨਹੀਂ ਦਿੱਤਾ, ਕਿਸੇ ਸੰਸਥਾ ਨੇ ਨਹੀਂ ਦਿੱਤਾ। ਇਹ ਨਾਮ ਦਾ ਭੇਦ ਗੁਰਮੁਖਾਂ ਨੇ ਜਿਨ੍ਹਾਂ ਨੇ ਇਹ ਖੋਜ ਕੀਤੀ। ਮਹਾਰਾਜ ਕਹਿੰਦੇ ਕੋਈ ਵਿਰਲਾ ਸ਼ਬਦ ਦੀ ਖੋਜ ਕਰੇਗਾ। ਉਹ ਸ਼ਬਦ ਕੀ ਹੈ, ਨਾਮ ਕੀ ਹੈ? ਅਸੀਂ ਕਿਸੇ ਕੋਲ ਜਾਂਦੇ ਹਾਂ ਭਾਈ ਗੁਰਮੁਖੋ ਸਾਨੂੰ ਨਾਮ ਦੇ ਦਿਓ। ਦਾਸ ਦੇ ਕੋਲ ਇੱਥੇ ਗੁਰਦੁਆਰੇ ਇੱਕ ਗੁਰਮੁਖ ਪਿਆਰੇ ਆਏ, ਕਿਸੇ ਨੇ ਦੱਸਿਆ ਭਈ ਇਹ ਨਾਮ ਦਾ ਭੇਦ ਦੱਸਦੇ ਹਨ। ਤੇ ਉਹ ਗੁਰਮੁਖਾਂ ਨੇ ਸਮਝਿਆ ਸ਼ਾਇਦ ਕੁਝ ਸਾਨੂੰ ਕੰਨ ਦੇ ਵਿੱਚ ਕੁਝ ਕਹਿ ਦੇਣਗੇ ਜਾਂ ਲਿਖ ਕੇ ਦੇ ਦੇਣਗੇ। ਤੇ ਉਹ 15-20 ਮਿੰਟ 'ਚ ਹੀ ਉਹਨਾਂ ਨੂੰ ਬੋਰੀਅਤ ਹੋਈ। ਕਹਿੰਦੇ ਵੀ ਅੱਜ ਤੇ ਬਹੁਤ ਜ਼ਰੂਰੀ ਕੰਮ ਹਨ, ਮੈਂ ਫਿਰ ਕਿਸੇ ਦਿਨ ਆਵਾਂਗਾ। ਤੇ ਅੱਜ ਉਹ ਆ ਰਹੇ ਹਨ। ਸੋ ਇਹ ਨਾਮ ਦਾ ਭੇਦ ਲੈਣਾ ਤੇ ਪਰਮਾਤਮਾ ਨੂੰ ਮਿਲਣਾ ਕੋਈ ਇੰਨਾ ਔਖਾ ਸਮਾਂ ਨਹੀਂ ਸੀ। 10-10, 20-20 ਹਜ਼ਾਰ ਸਾਲ ਤੱਕ ਇਹ ਸਿੱਧਾਂ ਨੇ ਜਿਹੜੀ ਭਗਤੀ ਕੀਤੀ, ਕਈ ਸਾਲ ਤੱਕ ਉਹ ਸੁਣ ਵਿੱਚ ਨਹੀਂ ਪਹੁੰਚਦੇ ਸਨ। ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮੈਂ ਬੈਠ ਕੇ ਆਪ ਜੀ ਨੂੰ ਦੱਸ ਰਿਹਾ, ਕੋਈ ਮੇਰੀ ਵਡਿਆਈ ਨਹੀਂ, ਇਹ ਸਤਿਗੁਰ ਦੀ ਵਡਿਆਈ ਹੈ। ਮੈਨੂੰ ਵੀ ਇੱਥੋਂ ਸਾਰਾ ਗਿਆਨ ਮਿਲਿਆ। ਮੈਂ ਇੱਕ ਕੀੜੇ ਦੇ ਬਰਾਬਰ ਵੀ ਨਹੀਂ ਮਹਾਰਾਜ ਦੇ ਚਰਨਾਂ ਦੇ ਵਿੱਚ। ਜੋ ਮੇਰੇ ਕੋਲ ਗਿਆਨ ਹੈ ਸਾਰਾ ਕੁਝ ਜੋ ਦਿੱਤਾ ਹੈ ਇੱਥੋਂ ਮਿਲਿਆ ਹੈ। ਤੋ ਇਹ ਸੰਗਤਾਂ ਦੀ ਸੇਵਾ ਦੇ ਵਿੱਚੋਂ ਮਿਲਿਆ ਹੈ। ਤੇ ਇਹ ਸਾਰਾ ਕੁਝ ਜੋ ਪਰਮਾਤਮਾ ਦਾ ਮਿਲਿਆ ਹੋਇਆ ਖਜ਼ਾਨਾ ਹੈ, ਜਿਹਨੂੰ ਅਸੀਂ ਖੋਲ੍ਹ ਲਿਆ, ਜਿਸ ਨੂੰ ਅਸੀਂ ਕਹਿੰਦੇ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਇਹਦੇ ਅੰਦਰ ਖਜ਼ਾਨਾ ਹੈ। ਤੇ ਮਹਾਰਾਜ ਨੇ ਕਿਹਾ ਵੀ ਸਭ ਘੱਟ ਅੰਦਰ ਤੁਹਾਡੇ ਸਰੀਰ ਦੇ ਵਿੱਚ, ਬਾਹਰ ਕੁਛ ਨਹੀਂ। ਜੋ ਬ੍ਰਹਿਮੰਡ ਦੇ ਵਿੱਚ ਜੋ ਦੇਖ ਰਹੇ ਹੋ ਸੰਸਾਰ ਦੇ ਵਿੱਚ, ਉਹ ਸਾਰਾ ਕੁਝ ਤੁਹਾਡੇ ਪਿੰਡੇ ਦੇ ਵਿੱਚ ਹੈ। ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਏ। ਹੁਣ ਪਿੰਡੇ ਦੇ ਵਿੱਚ ਕਿੱਥੇ ਹੈ ਉਹ ਨਾਮ? ਅੰਮ੍ਰਿਤ ਕਿੱਥੇ ਹੈ? ਉਹ ਨੂਰ ਕਿੱਥੇ? ਪ੍ਰਕਾਸ਼ ਕਿੱਥੇ ਹੈ? ਉਹ ਭੇਦ ਅਸੀਂ ਇੱਥੇ ਦਿੰਦੇ ਹਾਂ, ਜੋ ਗੁਰਮੁਖ ਬੋਰਡ ਦੇ ਉੱਤੇ ਲਿਖ ਕੇ ਤੁਹਾਨੂੰ ਦੱਸ ਗਏ ਔਰ ਤੁਸੀਂ ਹੱਥ ਖੜੇ ਕੀਤੇ। ਔਰ ਦਾਸ ਦੇ ਨਾਲ 2 ਬੀਬੀਆਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮੈਂ ਦੱਸ ਰਿਹਾ, 2 ਮਹੀਨੇ ਦੇ ਵਿੱਚ ਉਹ ਸ਼ਬਦ ਦਾ ਭੇਦ ਜਿਹੜਾ ਉਹਨਾਂ ਨੂੰ ਇਹ ਸੁਣ ਵਿੱਚ ਜਾਣਾ ਸ਼ੁਰੂ ਹੋ ਗਈਆਂ। ਤੇ ਉਹ ਸਵਾਸ ਗ੍ਰਾਸ ਸਿਮਰਨ ਕਰਦੇ ਆ, ਜਿਹਨੂੰ ਕਹਿੰਦੇ ਨੇ ਸੰਤ ਬਣਨਾ ਹੈ। ਸਵਾਸ ਗ੍ਰਾਸ ਸਿਮਰਨ, ਮਹਾਰਾਜ ਕਹਿੰਦੇ ਪੂਰਨ ਸੰਤ ਬਣ ਗਏ ਹੋ। ਕਿਸ ਤਰ੍ਹਾਂ? ਕਹਿੰਦੇ ਸਵਾਸ ਗ੍ਰਾਸ ਧਿਆਏ ਮੇਰਾ ਹਰ ਹਰ, ਸੋ ਗੁਰੂ ਸਿੱਖ ਗੁਰੂ ਮਨ ਪਾਵੇ। 2 ਮਹੀਨੇ 5-7 ਦਿਨ ਹੋਏ ਨੇ ਉਹਨਾਂ ਨੂੰ। ਤੇ ਸਵਾਸ ਗ੍ਰਾਸ ਉਹਨਾਂ ਦਾ ਚੱਲ ਪਿਆ, ਸਾਸ ਚੱਲ ਪਿਆ 2 ਮਹੀਨੇ ਤੇ 5 ਦਿਨਾਂ ਦੇ ਵਿੱਚ। ਜਿਸ ਨਾਮ ਨੂੰ ਪ੍ਰਗਟ ਕਰਨ ਵਾਸਤੇ
ਲੋਕੀ ਡਰਾਉਂਦੇ ਸਨ ਭਈ ਇਹ ਮਹਾਂਪੁਰਖ ਪ੍ਰਗਟ ਕਰ ਸਕਦੇ ਨੇ। ਗੁਰੂ ਨਾਨਕ ਨੇ ਇੰਨਾ ਸੌਖਾ ਉਹ ਨਾਮ ਦੱਸਿਆ ਸੀ ਜਿਸ ਨੂੰ ਕੋਈ ਲੈਣਾ ਨਹੀਂ ਚਾਹੁੰਦਾ। ਤੇ ਉਹਨਾਂ ਦਾ ਸਾਸ ਗ੍ਰਾਸ ਚੱਲ ਗਿਆ। ਕਹਿੰਦੇ ਉਹ ਗੁਰਸਿੱਖ ਗੁਰੂ ਮਨ ਭਾਵੇ ਜਿਹਦਾ ਸਵਾਸ ਗ੍ਰਾਸ ਚੱਲ ਗਿਆ। ਤੇ ਫਿਰ ਉਹ ਕਹਿੰਦੇ ਨੇ ਭਈ ਜਿਨ੍ਹਾਂ ਦਾ ਸਵਾਸ ਗ੍ਰਾਸ ਚੱਲ ਗਿਆ ਉਹ ਕੌਣ ਹਨ? ਕਹਿੰਦੇ ਸਵਾਸ ਗ੍ਰਾਸ ਜਿਨ੍ਹਾਂ ਦਾ ਚੱਲ ਗਿਆ ਹੈ, ਸਵਾਸ ਗ੍ਰਾਸ ਤੇ ਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਭਾਵੇ। ਜਿਨ੍ਹਾਂ ਸਵਾਸ ਗ੍ਰਾਸ ਨਾ ਵਿਸਰੇ, ਕਹਿੰਦੇ ਜਿਨ੍ਹਾਂ ਨੂੰ ਫਿਰ ਇਹ ਪਿਆਰਾ ਲੱਗਣ ਲੱਗਦਾ ਹੈ ਗੁਰੂ ਨੂੰ, ਜਿਹਦਾ ਇਹ ਨਾਮ ਸ਼ੁਰੂ ਕਰ ਦਿੰਦਾ ਜਿਹੜਾ ਸਵਾਸ ਗ੍ਰਾਸ। ਤੇ ਫਿਰ ਕਹਿੰਦੇ ਜਿਨ੍ਹਾਂ ਦੇ ਅੰਦਰ ਵਸ ਗਿਆ, ਕਹਿੰਦੇ ਸਵਾਸ ਗ੍ਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ ਧਨ ਸਹੀ ਨਾਨਕਾ ਪੂਰਨ ਸਹੀ ਸੰਤ। ਪੂਰਨ ਸੰਤ ਬਣ ਗਏ ਉਹ ਜਿਨ੍ਹਾਂ ਦਾ ਉਹ ਸਵਾਸ ਗ੍ਰਾਸ ਅੰਦਰ ਚੱਲ ਗਿਆ। ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਇਹ ਸੰਤ ਸਿਪਾਹੀ ਦੀ ਜਿਹੜੀ ਗੱਲ ਉਹਨਾਂ ਨੇ ਕਹੀ, ਕਿਉਂਕਿ ਦਾਸ ਨੂੰ ਇੰਗਲਿਸ਼ ਨਹੀਂ ਆਉਂਦੀ, ਇਹ ਮੇਰੀ ਕਮਜ਼ੋਰੀ ਹੈ। ਮੈਨੂੰ ਸਿੰਧੀ ਆਉਂਦੀ ਹੈ, ਹਿੰਦੀ ਆਉਂਦੀ ਹੈ, ਪੰਜਾਬੀ ਆਉਂਦੀ ਹੈ, ਉਰਦੂ ਆਉਂਦੀ ਹੈ, ਇੰਗਲਿਸ਼ ਨਹੀਂ ਆਉਂਦੀ, ਗੁਜਰਾਤੀ ਵੀ ਮੈਂ ਸਮਝਦਾ। ਸੋ ਉਹਨਾਂ ਨੇ ਆਪ ਜੀ ਨੂੰ ਦੱਸਿਆ ਭਈ ਤੁਸੀਂ ਸੰਤ ਬਣਨਾ ਚਾਹੁੰਦੇ ਹੋ ਤੇ ਸਿਪਾਹੀ ਉਹ ਕੌਣ ਹੁੰਦੇ ਹਨ? ਕਿਉਂਕਿ ਦਾਸ ਨੇ 2 ਪਰਚੇ ਲਿਖੇ ਸੀ, 15 ਸਵਾਲ ਸੀ, ਜਿਹਦੇ 'ਚੋਂ ਮੈਂ ਇੱਕ ਸਵਾਲ ਵੀ ਨਹੀਂ ਹਲੇ ਕੀਤਾ, ਕਿਉਂਕਿ ਟਾਪਿਕ ਉਸਨੇ ਬੁਲਾਉਣਾ ਬੋਲਣਾ ਉਹਨੇ ਹੈ। ਇਨਸਾਨ ਦੇ ਹੱਥ ਵਿੱਚ ਕੁਝ ਨਹੀਂ। ਇਹ ਸੰਦੇਸ਼ਾ ਦੇਣ ਵਾਸਤੇ ਗੁਰੂ ਨਾਨਕ ਦੇਵ ਪਾਤਸ਼ਾਹ ਉਹ ਸ਼ਬਦ ਗੁਰੂ ਜਿਸ ਨੂੰ ਅਸੀਂ ਕਹਿੰਦੇ ਹਾਂ, ਉਹ ਬੋਲਦਾ, ਉਹ ਸੁਣਦਾ, ਉਹ ਦੇਖਦਾ। ਜਿਸ ਵੇਲੇ ਨਾਮ ਵਸ ਜਾਏ ਤੇ ਜਦੋਂ ਉਹਨਾਂ ਦੇ ਅੰਦਰ ਨਾਮ ਪ੍ਰਗਟ ਹੋ ਗਿਆ। ਸੰਤ ਸਿਪਾਹੀ ਦੀ ਗੱਲ ਚੱਲ ਰਹੀ ਹੈ। ਜਿਸ ਤਰ੍ਹਾਂ ਗੁਰਮੁਖ ਪਿਆਰੇ ਬੈਠੇ ਹਨ, ਕਮਿਸ਼ਨਰ ਸਾਹਿਬ, ਸਿਪਾਹੀ ਦੀ ਪੋਸਟ ਜਿਹੜੀ ਸਭ ਤੋਂ ਪਹਿਲਾਂ ਹੁੰਦੀ ਹੈ, ਜਿਸ ਤਰ੍ਹਾਂ ਅਸੀਂ ਇੰਡੀਆ ਦੇ ਰਹਿਣ ਵਾਲੇ ਹਾਂ, ਪੁਲਿਸ ਦੀ ਭਰਤੀ ਪਹਿਲਾਂ ਸਿਪਾਹੀ, ਫਿਰ ਸਬ ਇੰਸਪੈਕਟਰ, DSP, SP, ਇਸ ਤਰ੍ਹਾਂ ਇਹ ਪ੍ਰਮੋਸ਼ਨ ਹੁੰਦੀ ਜਾਂਦੀ ਹੈ ਜਿਸ ਤਰ੍ਹਾਂ ਉਹ ਅੱਛੇ ਕੰਮ ਕਰਦੇ ਹੋ। ਤੋ ਜਦੋਂ ਸੰਤ ਬਣਦੇ ਹਾਂ ਅਸੀਂ ਤੇ ਇਹ ਵਿਕਾਰਾਂ ਨੂੰ ਛੱਡਦੇ ਹਾਂ, ਕਾਮ ਕ੍ਰੋਧ ਲੋਭ ਮੋਹ ਨੂੰ ਛੱਡ ਕੇ, ਆਸ਼ਾ ਬਿਲਾਸ਼ਾ ਤ੍ਰਿਸ਼ਨਾ ਨੂੰ ਛੱਡ ਕੇ, ਦਇਆ ਨਿਮਰਤਾ ਸਹਿਨਸ਼ੀਲਤਾ ਜਸਾ ਸੰਤੋਖ ਦੇ ਸੰਤ ਦੇ ਮਾਰਗ ਧਰਮ ਦੀ ਪੌੜੀ ਤੇ ਚੱਲਦੇ ਹਾਂ। ਅਸੀਂ ਇੱਥੇ ਸਮਝਾਉਂਦੇ ਤੇ ਉਸ ਤੋਂ ਬਾਅਦ ਕੀ ਹੁੰਦਾ? ਜਦੋਂ ਅਸੀਂ ਇਹ ਹਉਮੈ ਹੰਕਾਰ ਇਹ ਚੀਜ਼ਾਂ ਨੂੰ ਛੱਡ ਦਿੰਦੇ ਹਾਂ ਤੇ ਅਸੀਂ ਵਾਹਿਗੁਰੂ ਗੁਰਮੰਤਰ ਨੂੰ ਅੰਦਰ ਵਸਾ ਲੈਂਦੇ ਹਾਂ ਤੇ ਸਾਨੂੰ ਸਾਰਿਆਂ ਦੇ ਵਿੱਚੋਂ ਵਾਹਿਗੁਰੂ ਦਿਖਣ ਲੱਗ ਜਾਂਦਾ। ਕਿਉਂਕਿ ਅਸੀਂ ਤਾਂ ਹੁਣ ਤੱਕ ਇਹ ਸੋਚਿਆ ਵੀ ਜਿਹਦਾ ਚੋਲਾ ਲੰਬਾ ਹੈ, ਜਿਹਦੇ ਹੱਥ ਵਿੱਚ ਮਾਲਾ ਹੈ, ਜਿਹਦੇ ਨਾਲ 5-7 ਬੰਦੇ ਹਨ, ਜਿਹਦੇ ਨਾਲ ਵੀਡੀਓ TV ਵਾਲੇ ਨਾਲ ਹਨ ਤੇ ਜਿਨ੍ਹਾਂ ਦੇ ਕੋਲ 10-10 15-15 ਚਿਮਟਿਆਂ ਵਾਲੇ ਉੱਚੇ ਹੱਥ ਖੜੇ ਕਰਕੇ ਚਿਮਟੇ ਵਜਾਉਂਦੇ ਹਨ, ਉਹ ਸੰਤ ਹੁੰਦੇ ਹਨ। ਤੇ ਜਿਹੜਾ ਕੋਈ ਨੌਕਰੀ ਕਰਦਾ ਹੋਵੇ, ਕੋਈ ਸੇਵਾ ਕਰਦਾ ਹੋਵੇ, ਉਸ ਨੂੰ ਅਸੀਂ ਸੰਤ ਨਹੀਂ ਸਮਝਦੇ। ਅਸੀਂ ਜਦੋਂ ਗੁਰਮੁਖਾਂ ਦੇ ਕੋਲ ਗਏ ਹਾਂ, ਇਹ ਜਿਹੜਾ ਸਲੋਹ ਦੇ ਵਿੱਚ ਹੁਣ ਗੁਰਮੁਖਾਂ ਨੇ ਇੱਕ ਗੁਰੂ ਘਰ ਜਿਹੜਾ ਤਿਆਰ ਹੋਇਆ, ਗੁਰੂ ਮਾਨਿਓ ਗ੍ਰੰਥ, ਤੇ ਇੱਥੇ ਸੋਲੀ ਹਿੱਲ ਦੇ ਵਿੱਚ ਕਿਸੇ ਬੀਬੀ ਦੇ ਘਰ ਮਹਾਂਪੁਰਖ ਆਏ ਸਨ ਸੇਵਾ ਲੈਣ ਵਾਸਤੇ। ਤੇ ਅਸੀਂ ਆਪਣੇ ਚੋਲੇ ਪਾ ਕੇ ਗਏ ਹਾਂ ਇੱਥੋਂ, ਭਈ ਗੁਰਮੁਖਾਂ ਨੂੰ ਮਿਲਣਾ ਤੇ ਬੇਸ ਵੀ ਇਹੋ ਜਿਹਾ ਹੋਵੇ। ਤੇ ਗੁਰਮੁਖ ਅੱਗੇ ਟਰੈਕ ਸੂਟ ਪਾ ਕੇ ਬੈਠੇ ਹੋਏ ਸਨ। ਇਹ ਚੋਲੇ ਦੀ ਕਰਕੇ ਸੰਤ ਨਹੀਂ ਹੁੰਦਾ। ਸੰਤ ਮਨ ਨੇ ਬਣਨਾ, ਸਰੀਰ ਨੇ ਨਹੀਂ ਬਣਨਾ। ਤੇ ਅਸੀਂ ਕਹਿ ਦਿੰਦੇ ਵੀ ਇਹ ਤੇ ਗ੍ਰੰਥੀ, ਇਹਨੇ ਕੀ ਦੱਸਣਾ ਤੁਹਾਨੂੰ, ਇਹ ਸੰਤ ਥੋੜ੍ਹੀ ਹੈ, ਬਾਬਾ ਥੋੜ੍ਹੀ ਹੈ। ਇਹ ਤਾਂ ਜੀ ਉੱਥੇ ਡੰਡੀ ਲੈ ਕੇ ਖੜੇ ਹੁੰਦੇ। ਸਾਡੇ ਗੁਰਮੁਖ ਇੱਥੇ ਇਸ ਵੇਲੇ 5ਵਾਂ ਸਾਲ ਚੱਲਿਆ ਹੁਣ। ਭਾਈ ਜਗਤਾਰ ਸਿੰਘ ਜੀ ਉੱਥੇ ਨਾਮ ਜਪਾਉਂਦੇ ਨੇ ਸਲੋਹ ਦੇ ਵਿੱਚ, ਉੱਥੇ ਹੀ ਰਹਿੰਦੇ ਨੇ 24 ਘੰਟੇ। ਤੇ ਉਹ ਇੱਥੇ ਕ੍ਰਾਸਿੰਗ 'ਤੇ ਬੱਚਿਆਂ ਦੇ ਸਕੂਲ ਨੂੰ ਬੱਚਿਆਂ ਨੂੰ ਸੜਕ ਪਾਰ ਕਰਾਉਂਦੇ। ਤੇ ਇੱਕ ਬੀਬੀ ਸਾਡੇ ਕੋਲ ਆਈ ਹੈ ਇੱਥੇ, ਜੋ ਪ੍ਰਿੰਸੀਪਲ ਹੈ ਜਾਂ ਕੋਈ ਸੋਸ਼ਲ ਵਰਕਰ ਸੀ, ਤੇ ਕਿਸੇ ਨੇ ਉਹਨਾਂ ਨੂੰ ਲੈ ਕੇ ਆਂਦਾ ਨਾਲ, ਭਈ ਇਹ ਨਾਮ ਦਾ ਭੇਜ ਦਿੰਦੇ ਹਨ। ਤੇ ਉਹਨਾਂ ਨੇ ਆ ਕੇ ਆਪਣਾ ਦੱਸਿਆ ਭਈ ਮੈਂ ਇਸ ਤਰ੍ਹਾਂ ਬੈਨੀਫਿਟ ਤੇ ਹੋਰ ਕਈ ਤਰ੍ਹਾਂ ਦੇ ਮੈਂ ਸਹੂਲਤਾਂ ਜਿਹੜੀਆਂ ਆਪਣੀ ਕੌਮ ਨੂੰ ਦਵਾਉਂਦੀ ਹਾਂ, ਤੇ ਤੁਹਾਡਾ ਬੜਾ ਸੁਣਿਆ, ਤੁਸੀਂ ਆ ਕੇ ਨਾਮ ਦੇ ਬਾਰੇ ਸਾਨੂੰ ਦੱਸੋ। ਤੇ ਉਹਨਾਂ ਨੇ ਆਪਣਾ ਜਦੋਂ ਦੱਸਿਆ, ਅੱਧਾ ਪੌਣਾ ਘੰਟਾ ਉਹਨਾਂ ਨੇ ਆਪਣਾ ਦੱਸਿਆ ਵੀ ਅਸੀਂ ਅੰਮ੍ਰਿਤ ਛਕ ਲਿਆ ਹੈ, ਤੇ ਕੋਈ ਬੱਚੇ ਜਿਹੜੇ ਸ਼ਰਾਬ ਪੀਂਦੇ ਨੇ ਉਹਨਾਂ ਨੇ ਨਹੀਂ ਛੱਡੀ, ਫਲਾਣੀ ਜਗ੍ਹਾ ਤੋਂ ਅਸੀਂ ਇਹ ਸਾਰਾ ਕੁਝ ਸਿੱਖਿਆ। ਤੇ ਸਾਰਾ ਕੁਝ ਕਰਨ ਤੋਂ ਬਾਅਦ ਕਹਿਣ ਲੱਗੇ ਅੱਜ ਤੇ ਮੇਰੇ ਕੋਲ ਸਮਾਂ ਨਹੀਂ। ਉਹਨਾਂ ਨੇ ਦੱਸਿਆ, ਅਸੀਂ ਹਾਲੇ ਕੁਝ ਨਹੀਂ ਕਿਹਾ। ਉਹ ਕੁਰਸੀ 'ਤੇ ਬੈਠੇ ਸੀ, ਅਸੀਂ ਥੱਲੇ ਬੈਠੇ ਸੀ, ਵਾਹਿਗੁਰੂ ਸਿਮਰਨ ਕਰ ਰਹੇ ਸੀ। ਬੁੱਧਵਾਰ ਵਾਲਾ ਦਿਨ ਸੀ। ਤਾਂ ਉਹਨਾਂ ਨੇ ਉੱਠ ਕੇ ਜਾਣ ਲੱਗੇ, ਕਹਿੰਦੇ ਮੈਂ ਕੱਲ੍ਹ ਜਾਂ ਪਰਸੋਂ ਸਮਾਂ ਕੱਢ ਕੇ ਨਾ ਤੁਹਾਡੇ ਕੋਲ ਆ ਕੇ ਸਿੱਖਾਂਗੇ। ਤੇ ਮੈਂ ਕਿਹਾ ਬੀਬੀ ਜੀ ਤੁਸੀਂ 45 ਮਿੰਟ ਬੋਲੇ ਹੋ, ਇੱਕ ਮਿੰਟ ਇੱਕੋ ਹੀ ਗੱਲ ਮੈਂ ਕਹਿਣੀ ਹੈ।
ਤੇ ਉਸ ਤੋਂ ਬਾਅਦ ਤੁਸੀਂ ਚਲੇ ਜਾਇਓ, ਜਦੋਂ ਤੁਹਾਨੂੰ ਸਮਾਂ ਹੋਏ ਤੁਸੀਂ ਆ ਜਾਇਓ। ਕਹਿੰਦੇ ਹਾਂ ਜੀ ਗਿਆਨੀ ਜੀ ਦੱਸੋ। ਮੈਂ ਉਹਨਾਂ ਨੂੰ ਦੱਸਿਆ ਵੀ ਤੁਸੀਂ ਜਿਹੜੀ ਅੰਮ੍ਰਿਤ ਦੀ ਗੱਲ ਕੀਤੀ ਹੈ ਉਹਦਾ ਘੁੱਟ ਭਰਿਆ ਕਦੇ ਅੰਦਰੋਂ? ਤੇ ਉਹ ਜ਼ਾਰ ਜ਼ਾਰ ਰੋਣ ਲੱਗੇ ਔਰ ਕੁਰਸੀ ਤੋਂ ਥੱਲੇ ਬਹਿ ਕੇ ਕਿੰਨੀ ਦੇਰ ਉਹ ਕੰਬਦੇ ਰਹੇ ਤੇ ਰੋਂਦੇ ਰਹੇ। ਤੇ ਕਹਿੰਦੇ ਮੈਨੂੰ ਇਹ ਭੇਦ ਕਿਸੇ ਨੇ ਨਹੀਂ ਦੱਸਿਆ ਕਿ ਅੰਮ੍ਰਿਤ ਅੰਦਰ ਹੈ, ਸਾਡੇ ਨਾਮ ਅੰਮ੍ਰਿਤ ਅੰਦਰ ਹੈ, ਜਿਹੜਾ ਅਸੀਂ ਲੋਕਾਂ ਨੂੰ ਪੈਸੇ ਦੇ ਆਉਂਦੇ ਹਾਂ ਬਾਬਿਆਂ ਨੂੰ, ਤੇ ਆਪਣਾ ਕੀਮਤੀ ਸਮਾਂ ਵੀ ਤੇ ਆਪਣਾ ਪੈਸਾ ਵੀ ਖਰਾਬ ਕਰਾਉਂਦੇ ਹਾਂ। ਤੇ ਮਹਾਰਾਜ ਜੀ ਨੇ ਉਹ ਜਿਹੜਾ ਨਾਮ ਦਾ ਭੇਦ ਹੈ, ਸਤਿਗੁਰ ਪਾਤਸ਼ਾਹ ਜੀ ਜਿਨ੍ਹਾਂ ਦੇ ਕਿਰਪਾ ਕਰਦੇ ਹਨ। ਤੇ ਇਹ ਜਿਹੜਾ ਮੈਂ ਲਿਖਿਆ ਹੋਇਆ ਥੋੜ੍ਹਾ ਜਿਹਾ ਸੰਦੇਸ਼ ਹੈ, 10 ਮਿੰਟ ਦਾ ਸਮਾਂ ਹੋਰ ਹੈ, ਇਹ ਪਰਚੀ ਆ ਗਈ ਹੈ। ਮੇਰਾ ਤੇ ਸਾਡਾ ਗੁਰਮੁਖਾਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਦੀਵਾਨ ਲਾਣਾ 1 ਘੰਟੇ ਦਾ ਤੇ 6 ਘੰਟੇ ਬਾਅਦ ਉਹ ਭੋਗ ਪਾਉਂਦੇ ਨੇ, ਤੇ ਬੱਚੇ ਹੁੰਦੇ ਨੇ 1,500 ਦੇ ਕਰੀਬ, ਤੇ ਕੋਈ ਵੀ ਨਹੀਂ ਜਾਂਦਾ, ਕੋਈ ਟਾਇਲਟ ਵੀ ਨਹੀਂ ਜਾਂਦਾ। ਪਤਾ ਨਹੀਂ ਸਾਡੇ ਇੱਕ ਬੱਚਾ ਇੱਥੇ ਅਗਰ ਘੁੰਮੇ ਤੇ ਸਾਰਿਆਂ ਦਾ ਧਿਆਨ ਟੁੱਟ ਜਾਂਦਾ, ਕਿਉਂਕਿ ਉਹ ਅਸੀਂ ਉਹਨਾਂ ਨੂੰ ਦੱਸਿਆ ਨਹੀਂ ਪਈ ਇਹ ਪਲੇ ਗਰਾਊਂਡ ਨਹੀਂ ਹੈਗਾ, ਇਹ ਗੁਰੂ ਘਰ ਹੈ। ਤੇ ਉਹਨਾਂ ਨੂੰ ਇੰਨੀ ਸਿੱਖਿਆ ਮਿਲੀ ਹੈ, ਉਹ 1,500 ਬੱਚਾ ਉੱਥੋਂ ਹਿਲਦਾ ਨਹੀਂ, ਸਭ ਤੋਂ ਅੱਗੇ ਬੱਚੇ ਬੈਠੇ ਹੁੰਦੇ ਹਨ, ਤੇ 6-6 ਘੰਟੇ ਉਹ ਨਾਮ ਸਿਮਰਨ ਕਰਦੇ ਹਨ। ਸਮਾਧੀ ਉਹਨਾਂ ਦੀ ਲੱਗੀ ਹੁੰਦੀ, ਸਵਾਸ ਗਰਾਸ ਉਹਨਾਂ ਦਾ ਚੱਲਦਾ, ਤੇ ਜਿਸ ਵੇਲੇ ਆਨੰਦ ਸਾਹਿਬ ਹੁੰਦਾ ਤੇ ਤੂੰ ਠਾਕੁਰ ਹੁੰਦਾ, ਉਨੀ ਦੇਰ ਦੇ ਵਿੱਚ ਉਹ ਟਾਇਲਟ ਹੋ ਕੇ ਵਾਪਸ ਆ ਜਾਂਦੇ। ਸੋ ਐਸੀ ਸਿੱਖਿਆ ਉੱਥੋਂ ਲਈ ਹੈ ਭਈ ਸਮਾਂ ਦੇਖਦਿਆਂ ਹੀ ਕੰਬਣੀ ਛਿੜ ਜਾਂਦੀ ਪਈ, ਅੱਧਾ ਘੰਟਾ ਕੇਵਲ, ਤੇ 16 ਘੰਟੇ ਉਹਨਾਂ ਨੇ ਜਾਪ ਕਰਕੇ ਇਹ ਪਰਮਾਤਮਾ ਦਾ ਭੇਦ ਜਿਹੜਾ ਗੋਰਿਆਂ ਨੂੰ ਕਾਲਿਆਂ ਨੂੰ ਸੰਸਾਰ ਦੇ ਵਿੱਚੋਂ ਕੈਨੇਡਾ ਵਿੱਚੋਂ ਫੈਮਲੀਆਂ ਆਸਟ੍ਰੇਲੀਆ ਤੋਂ ਆ ਰਹੀਆਂ। ਅਸੀਂ ਆਪਣੇ ਟੀਚਰ ਦਾ ਜਾਂ ਕਿਸੇ ਦਾ ਨਾਮ ਨਹੀਂ ਲੈਣਾ, ਨਾ ਆਪਣੇ ਨਾਲ ਜੋੜਨਾ ਨਾ ਟੀਚਰ ਨਾਲ ਜੋੜਨਾ, ਸਾਡਾ ਸਾਰਾ ਦਾ ਟੀਚਾ ਇੱਕੋ ਹੀ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜੀਏ। Guru Ji Ka Khalsa, Waheguru Ji Ke Fateh. So thank you very much for inviting me to your Gurdwara. I did not know that this was the oldest Gurdwara in Birmingham, so I've already learned something. But as ever, the welcome is very special, and it's lovely to be able to come on what I know is a very special day, weekend, week, month, year for you as well. So it's lovely to be here. And of course, what I see this afternoon is so very typical of the welcome I've seen at every Gurdwara across the West Midlands in my years of being mayor. And indeed, just this morning, I was on the Nagar Kirtan across West Bromwich to celebrate the 550th anniversary of the birth of Guru Nanak Dev Ji, and the welcome was incredible there as well. All the community were out giving us food and drink as we walked through, and that's what I've become very used to as I've got to know the Sikh community over the last few years. And indeed, I was lucky enough to go on the direct flight from Birmingham Airport out to Amritsar and to go to the Golden Temple and to take blessings there. So it was a great privilege to do that. More importantly than the visit itself, though, I've come to admire the principles of Sikhism over the last few years. And I know they were all established by Guru Nanak Dev Ji about 550 years ago. And I've seen how they play out every day in our society, the principles of Seva and all the charitable work you do, and of course the Langar, which I think we're going to experience a little later on. And actually seeing the scale of Langar at some of the Gurdwaras across the region, then seeing how you go out from the Gurdwaras to help the homeless is really an incredible offering. So thank you very much for that. But I did want to reflect particularly on two of the principles that Guru Nanak taught us all, and really to think about how relevant that is to today. And the first principle, of course, is all around the equality, the peacefulness, and indeed the tolerance that he taught of all religions and faiths. And I started my celebration of Guru Nanak's 550th back in the beginning of this year. And you might think this is an odd way to start, but it was actually at a Royal Bank of Scotland sort of Sikh network. And I thought to myself, what relevance has this got to link the Guru Nanak birth with the principles by which we now live? And what I learnt that night was the whole piece about honest living's principles in business. And I have to say, thank you for setting such a standard in business, because that's so important to our region that we do have those principles in business. And then the second thing I've learnt and reflected on was very much what we're seeing about the power of Guru Nanak even now to change the world. And I know that many pilgrims, probably many from this Gurdwara,
are over in Amritsar at the moment, and the good news is I know that they've been able to go across the Pakistani border, especially in Intercapatur, which is obviously a brilliant thing, but even now the power to change the relationship between India and Pakistan. We know that's an issue of great tension, but actually for those pilgrims to be able to go into Pakistan, to that holy place, to a very special region, is obviously, again, a great symbol of the influence that Guru Nanak has had. So, in conclusion, thank you for what you are doing to help make the West Midlands a better place for everyone to live, not just in your own community, but by establishing your standards and actually showing what is good in society, actually encouraging the whole of the West Midlands to be a better, more inclusive place to be. It's exactly what I believe in, and it's lovely to see that it's actually believed in by your founder, and of course through the principles of your faith now. Thank you very much indeed for allowing me to be part of your celebration this weekend. Thank you.